ठीक है जी। हेलो, डिपार्टमेंट ऑफ टेक्निकल एजुकेशन इंडस्ट्रियल ट्रेनिंग। मैं तेजेंद्र कुमार दास, मैं सिविल इंस्ट्रक्टर गवर्नमेंट आईटीआई बुलाढ़ा तो अज ब्रिक मशीनरी ते लेक्चर दे रहे हैं 11 नंबर ब्रिक ते। नेक्स्ट, कोविड-19 मिशन फतेह दे तहत पंजाब सरकार दे कोविड-19 नू देखते दे हुए सानू कुछ रिस्ट्रिक्शनां मिलियां हुईयां ने, जिन्हें कि अपने परिवार नू बचाने वास्ते या अपने आप नू बचाने वास्ते। जे आपां बचावांगे अपने आप नू तां अपने परिवार की सुरक्षा कर सकते हैं। जिन्हें हैंड नू बार बार वाश करो, हर 20 सेकेंड लगातार वाश करने चाहिए ने। टाइम टू टाइम हैंड सैनिटाइजर करो, मास्क का प्रयोग करो। जो भी आप घरों बाहर जाने तो मास्क जरूर ला के, जो जिदे ना नक ते मुंह ढकिया हो। फॉर्मेलिटी बिल्कुल ना करो मास्क की, ते भीड़ तो बचो, भीड़ तो सोशल डिस्टेंसिंग बन के चलो, बना के चलो। अवॉइड हैंडशेक, हाथ मिलान तो कतराओ। अपनी संस्कृति भी यही कहती है कि नमस्कार या सत श्री अकाल आप दूरों करिए। मुड़ मैदान दे विच जेकर दिख आवांगे, मुड़ कारोबार असी चलावांगे, दूजे सबर दूरी सबर ते सफाई रख असी करन ना उत्ते फतेह पावांगे। ए सी साडा मिशन फतेह। नेक्स्ट, अज दे चैप्टर मुताबिक जेडे असी कंटेंट लेके चले हां, उदे विच ब्रिक डेफिनेशन ऑफ ब्रिक, साइज ऑफ ब्रिक, कंपोजिशन ऑफ ब्रिक अर्थ, कैरेक्टरिस्टिक ऑफ गुड ब्रिक, मैन्युफैक्चरिंग प्रोसेस, डेफिनेशन ऑफ ब्रिक मेसनरी, टेक्निकल टर्म ते बॉन्ड इन ब्रिक। असी ब्रिक मेसनरी दे विच ब्रिक ना पढ़िए, ब्रिक बारे ना जानू करिए, तां इह नाइंसाफी होवेगी। ब्रिक बारे असी पहला पढ़ांगे, उस तो बाद ब्रिक मेसनरी दा करांगे। नेक्स्ट, ब्रिक दे विच एक जड़ी ब्रिक हुंदी है मॉड्यूलर ब्रिक, एक यूनिफॉर्म साइज दे विच बनदी है। रेक्टेंगुलर वो आयताकार ब्लॉक हुंदा है जिहदे विच असीं इह मिट्टी तों ब्रिक तैयार करदे हां। इहदी शेप भी स्टैंडर्ड हुंदी है, लेकिन साइज जिहड़े हुंदे ने हर एक राज दे अलग-अलग हो सकदे ने। कुछ स्टैंडर्ड साइज है साढ़े वो अलग है। इनू मॉडल मॉड्यूल ओदे विच पा के, मिट्टी नू मॉड्यूल दे विच पा के, सांचे दे विच ढाल के, उस तो बाद कढ़िया जांदा है। इनू सुकाया जांदा है, सुकाउण तो बाद इनू बर्न किया जांदा, पकाया जांदा ते मैसनरी दे विच यूज करन वास्ते इनू वरत्या जांदा। नेक्स्ट, साइज ऑफ ब्रिक, ब्रिक दे साइज कई तरह के साइज ने। ट्रेडिशनल ब्रिक जेडे असी अलग अलग राज्यों के विच अलग अलग साइज हो सकते हैं। आम तौर पर प्रैक्टिकली साइज साढ़े जेडे आम चलते हैं 23 सेंटीमीटर × 11.4 सेंटीमीटर × 7.6 सेंटीमीटर, लेकिन IS स्टैंडर्ड मुताबिक एक प्रॉपरली जो साइज रखा गया गवर्नमेंट का, वो मुताबिक जो इट का साइज है ना 19 सेंटीमीटर × 9 सेंटीमीटर × 9 सेंटीमीटर विदाउट मोटर, विद मोटर ये साइज 20 सेंटीमीटर इंटू
10 ਸੈਂਟੀਮੀਟਰ ਇੰਟੂ 10 ਸੈਂਟੀਮੀਟਰ ਹੋ ਜਾਂਦਾ। ਅੱਗੇ ਐਲੀਮੈਂਟ ਆਫ ਬ੍ਰਿਕਸ, ਨੈਕਸਟ ਐਲੀਮੈਂਟ ਆਫ ਬ੍ਰਿਕ, ਬ੍ਰਿਕ ਦੇ ਵਿੱਚ ਕਿਹੜੇ ਕਿਹੜੇ ਐਲੀਮੈਂਟ ਪੈਂਦੇ ਨੇ, ਬ੍ਰਿਕ ਦੇ ਵਿੱਚ ਕਿਹੜੇ ਕਿਹੜੇ ਐਲੀਮੈਂਟ ਪੈਂਦੇ ਨੇ, ਕੰਪੋਜੀਸ਼ਨ ਆਫ ਬ੍ਰਿਕ ਵਰਕ, ਬ੍ਰਿਕ ਦੇ ਵਿੱਚ ਸਿਲਿਕਾ, ਐਲਮੂਨਾ, ਲਾਈਮ, ਆਕਸਾਈਡ ਆਫ ਆਇਰਨ, ਮੈਗਨੀਸ਼ੀਆ, ਇਹ ਮੇਨ ਨੇ ਜਿਹੜੇ ਤੱਤ ਜਿਹੜੇ ਬ੍ਰਿਕਸ ਦੀ ਮਿੱਟੀ ਦੇ ਵਿੱਚ ਮਿਲਾ ਕੇ ਇੱਟ ਨੂੰ ਤਿਆਰ ਕੀਤੇ ਜਾਂਦੇ ਨੇ। ਇਹਨਾਂ ਬਾਰੇ ਆਪਾਂ ਕਰਦੇ ਹਾਂ। ਸਭ ਨਾਲ ਪਹਿਲਾਂ ਸਿਲਿਕਾ, ਨੈਕਸਟ ਸਿਲਿਕਾ, ਸਿਲਿਕਾ ਇੱਕ ਮਿੱਟੀ ਹੈ ਜਿਹੜੀ ਇੱਟ ਦੇ ਵਿੱਚ 50 ਤੋਂ 60% ਪਾਈ ਜਾਂਦੀ ਹੈ। ਇਹਦਾ ਕੰਮ ਕੀ ਹੁੰਦਾ, ਇਹ ਸ਼ਕਲ ਦਿੰਦੀ ਹੈ, ਮਤਲਬ ਇੱਟ ਦਾ ਮੇਨ ਪਾਰਟਸ ਹੈ ਜਿਹੜਾ ਉਹ ਮਿੱਟੀ ਸਿਲਿਕਾ ਦਾ ਹੁੰਦਾ। ਇਹ ਸਿਲਿਕਾ ਜਿਹੜੀ ਹੁੰਦੀ ਹੈ ਬਹੁਤ ਜ਼ਿਆਦਾ ਤਾਪ ਕਰਨ 'ਤੇ ਵੀ ਨਹੀਂ ਗਲਦੀ, ਮਤਲਬ ਗਲਦਾ ਮਤਲਬ ਕਿ ਪੱਕਦੀ ਨਹੀਂ, ਲੇਕਿਨ ਮੈਗਨੀਸ਼ੀਆ ਅਤੇ ਲਾਈਮ ਦੇ ਨਾਲ ਮਿਲ ਕੇ ਇਹ ਬਹੁਤ ਘੱਟ ਤਾਪ ਕਰਨ 'ਤੇ ਵੀ ਇਹਨੂੰ ਪਕਾਇਆ ਜਾਂਦਾ, ਜਲਾਇਆ ਜਾਂਦਾ। ਇਹਦਾ ਕੰਮ ਇੱਕ ਤਾਂ ਇੱਟ ਨੂੰ ਸ਼ੇਪ ਦੇਣਾ ਹੀ ਹੈ, ਇਹਦਾ ਕੰਮ ਮੇਨ ਤਾਂ, ਅਤੇ ਦੂਜਾ ਸ਼ਰਿੰਕੇਜ ਤੋਂ ਬਚਾਉਣਾ, ਦਰਾਰਾਂ ਤੋਂ ਬਚਾਉਣਾ ਅਤੇ ਟੇਢੇਪਣ ਤੋਂ ਬਚਾਉਣਾ ਇਹਦਾ ਕੰਮ ਹੁੰਦਾ। ਇਹਦੀ ਜ਼ਿਆਦਾ ਜੇ ਪੈ ਜਾਏ ਇਹ ਵਿੱਚ, ਮਤਲਬ ਜਿਹੜੀ ਸਿਲਿਕ ਹੈ ਮਿੱਟੀ ਦੇ ਵਿੱਚ ਇਹਦੀ ਪ੍ਰਸੈਂਟੇਜ 50 ਤੋਂ 60% ਜੇ ਹੋ ਜਾਏ ਤਾਂ ਇਹ ਭੁਰਭੁਰੀ ਹੋ ਜਾਂਦੀ ਹੈ, ਇੱਟ ਜਿਵੇਂ ਉਈਓਂ ਭੁਰਨ ਲੱਗ ਜਾਂਦੀ ਹੈ ਅਤੇ ਯੂਜਲੈਸ ਹੋ ਜਾਂਦੀ ਹੈ। ਉਸ ਤੋਂ ਬਾਅਦ ਐਲਮੂਨਾ, ਐਲਮੂਨਾ ਅਸੀਂ ਨੈਕਸਟ ਐਲਮੂਨਾ ਅਸੀਂ ਇੱਟ ਦੀ ਮਿੱਟੀ 'ਚ 20 ਤੋਂ 30% ਤੱਕ ਅਸੀਂ ਐਲਮੂਨਾ ਯੂਜ ਕਰਦੇ ਹਾਂ। ਐਲਮੂਨਾ ਦਾ ਕੰਮ ਜਦੋਂ ਇਹ ਪਾਣੀ ਨਾਲ ਮਿਲ ਕੇ, ਐਲਮੂਨਾ ਨੂੰ ਜਦੋਂ ਅਸੀਂ ਵਿੱਚ ਮਿਕਸ ਕਰਕੇ ਇਹਦੇ ਵਿੱਚ ਪਾਣੀ ਮਿਲਾਉਂਦੇ ਹਾਂ, ਪਾਣੀ ਨਾਲ ਮਿਲ ਕੇ ਇਹ ਪਲਾਸਟਿਸਿਟੀ ਟਾਈਪ ਬਣ ਜਾਂਦੀ ਹੈ, ਜਿਹਦੇ ਨਾਲ ਅਸੀਂ ਸਾਂਚੇ ਦੇ ਵਿੱਚ ਇੱਟ ਨੂੰ ਜਿਹੜੀ ਮਰਜ਼ੀ ਸ਼ਕਲ ਦੇ ਸਕਦੇ ਹਾਂ, ਮਿੱਟੀ ਨੂੰ ਜਿਹੜੀ ਮਰਜ਼ੀ ਸ਼ਕਲ ਦੇ ਸਕਦੇ ਹਾਂ। ਪ੍ਰੋਪਰ ਇੱਕ ਮੋਲਡ ਕਰਨ ਵਾਸਤੇ ਇਹ ਇਸਤੇਮਾਲ ਕਰਦੀ ਹੈ ਐਲਮੂਨਾ। ਅਤੇ ਜਦੋਂ ਅਸੀਂ ਪੱਕਣ ਤੋਂ ਬਾਅਦ ਐਲਮੂਨਾ ਇੱਟ 'ਚ ਕਠੋਰਤਾ ਬਣ ਵੀ ਲਿਆਉਂਦੀ ਹੈ, ਕਠੋਰਤਾ ਮਜ਼ਬੂਤੀ ਵੀ ਲਿਆਉਂਦੀ ਹੈ। ਇਹ ਜ਼ਿਆਦਾ ਜੇ ਪੈ ਜੇ ਐਲਮੂਨਾ ਮਿੱਟੀ ਦੇ ਵਿੱਚ ਜ਼ਿਆਦਾ, ਯਾਨੀ ਕਿ 30% ਤੋਂ ਵੱਧ ਜੇ ਅਸੀਂ ਇਹਨੂੰ ਪਾਈਏ ਤਾਂ ਇਹ ਸ਼ਰਿੰਕੇਜ, ਵਾਰਪਿੰਗ, ਯਾਨੀ ਕਿ ਟੇਢਾਪਣ ਅਤੇ ਸੁਕੜਨਪਣ ਇਹਦੇ ਵਿੱਚ ਆ ਜਾਂਦਾ ਡਿਊਰਿੰਗ ਬਰਨਿੰਗ। ਪਹਿਲਾਂ ਨਹੀਂ ਹੁੰਦਾ, ਲੇਕਿਨ ਜਦੋਂ ਅਸੀਂ ਇਹਨੂੰ ਸੁਕਾਉਂਦੇ ਹਾਂ ਅਤੇ ਜਲਾਉਂਦੇ ਹਾਂ ਉਦੋਂ ਇਹਦੇ ਵਿੱਚ ਇਹ ਇਫੈਕਟਿਡ ਪੈਦਾ ਹੋ ਜਾਂਦੇ ਨੇ ਜ਼ਿਆਦਾ ਹੋਣ ਨਾਲ। ਨੈਕਸਟ ਲਾਈਮ, ਚੂਨਾ, ਜਿਹੜਾ ਲਾਈਮ ਦੀ ਮਾਤਰਾ ਉਹ ਇਹਦੇ ਵਿੱਚ ਬਹੁਤ ਜ਼ਿਆਦਾ ਬਰੀਕ ਹੋਣੀ ਚਾਹੀਦੀ ਹੈ। ਲਾਈਮ ਦੀ ਮਾਤਰਾ 3 ਤੋਂ 5% ਮਿਨੀਮਮ, 3%, ਮੈਕਸੀਮਮ 5% ਤੋਂ ਵੱਧ ਨਹੀਂ ਹੋਣੀ ਚਾਹੀਦੀ। ਇਹ ਕੀ ਕੰਮ ਕਰਦੀ ਹੈ, ਇਹਦਾ ਕੰਮ ਕੀ ਹੈ, ਇਹ ਨੰਬਰ ਇੱਕ ਦਾ ਪਹਿਲਾਂ ਬਰੀਕ ਹੋਣਾ ਚਾਹੀਦਾ, ਜੇ ਜ਼ਿਆਦਾ ਮੋਟਾ ਹੋਊਗਾ ਤਾਂ ਇੱਥੇ ਫੁੱਟਣ ਪੈਦਾ ਹੋ ਜਾਊਗਾ, ਇੱਟ ਫਟਣ ਲੱਗ ਜੂਗੀ। ਉਸ ਤੋਂ ਬਚਾਉਣ ਵਾਸਤੇ ਇਹ ਬਰੀਕ ਪਾਉਣਾ ਚਾਹੀਦਾ। ਅਤੇ ਇਹਦੇ ਜਿਹੜੀ ਮਤਲਬ ਲਾਈਮ ਹੈ ਇਹ ਸਾਰੇ ਕਣਾਂ ਨੂੰ ਜਿਹੜੇ ਆਪਾਂ ਇਹਦੇ ਵਿੱਚ ਐਲੀਮੈਂਟ ਪਾਉਂਦੇ ਹਾਂ, ਸਾਰਾ ਜਿਹੜੇ ਤੱਤ ਪਾਉਂਦੇ ਹਾਂ ਉਹਨਾਂ ਨੂੰ ਆਪਸ ਦੇ ਵਿੱਚ ਜੋੜਨ ਦਾ, ਕਣਾਂ ਨੂੰ ਆਪਸ ਦੇ ਵਿੱਚ ਬੰਨਣ ਦਾ ਕਾਰਿਆ ਕਰਦਾ ਹੈ। ਅਤੇ ਬਹੁਤ ਘੱਟ ਟੈਂਪਰੇਚਰ 'ਤੇ ਇਹ ਆਇਰਨ ਆਕਸਾਈਡ ਨਾਲ ਮਿਲ ਕੇ ਬਹੁਤ ਘੱਟ ਟੈਂਪਰੇਚਰ 'ਤੇ ਇੱਟ ਨੂੰ ਗਲਾਉਣ ਦਾ, ਮਿੱਟੀ ਨੂੰ ਗਲਾਉਣ ਦਾ, ਉਹਨੂੰ ਪਕਾਉਣ ਦਾ ਕਾਰਿਆ ਕਰਦਾ। ਇਹ ਇਫੈਕਟਿਡ ਜੇ ਜ਼ਿਆਦਾ ਪੈ ਜਾਏ ਤਾਂ
ਲਾਈਮ ਜੇ ਜ਼ਿਆਦਾ ਪੈ ਜਾਵੇ, ਤੁਹਾਨੂੰ ਦੱਸਿਆ ਵੀ ਇਹ ਫੁੱਟਣ ਹੋ ਜਾਂਦੀ ਹੈ, ਫੁੱਟਣ ਲੱਗ ਜਾਂਦੀ ਹੈ ਇੱਟ, ਤੇ ਮੈਲਟ ਹੋ ਜਾਂਦੀ ਹੈ, ਬ੍ਰਿਕ ਮੈਲਟ ਹੋ ਜਾਂਦੀ ਹੈ ਤੇ ਇਹ ਆਪਣੀ ਸ਼ੇਪ ਤੋਂ ਲੂਜ਼ ਹੋ ਜਾਂਦੀ ਹੈ, ਅਨ ਟੇਢੀ ਮੇਢੀ ਬ੍ਰਿਕ ਹੋ ਜਾਂਦੀ ਹੈ। ਆਇਰਨ ਆਕਸਾਈਡ, ਨੈਕਸਟ ਨੈਕਸਟ ਆਪਣਾ ਆਇਰਨ ਆਕਸਾਈਡ, ਆਇਰਨ ਆਕਸਾਈਡ 5 ਤੋਂ 6% ਅਸੀਂ ਇਹਦੇ ਵਿੱਚ ਪਾਉਂਦੇ ਹਾਂ, ਮਿੱਟੀ ਦੇ ਵਿੱਚ ਮਿਲਾ ਕੇ ਆਇਰਨ ਆਕਸਾਈਡ ਪਾਉਂਦੇ ਹਾਂ। ਇਹਦਾ ਕੰਮ ਕੀ ਹੈ? ਇਹਦਾ ਇੱਕ ਤਾਂ ਕਲਰ ਪ੍ਰਦਾਨ ਕਰਦਾ, ਯੈਲੋ ਕਲਰ ਪ੍ਰਦਾਨ ਕਰਦਾ ਹੈ, ਯੈਲੋ ਪੁਰਪਰਾ ਮੈਗਨੀਸ਼ੀਆ ਨਾਲ ਮਿਲ ਕੇ ਰੈੱਡ ਯੈਲੋ ਕਲਰ ਦਾ ਪ੍ਰਦਾਨ ਕਰਦਾ ਹੈ। ਤੇ ਇਹ ਇਹਦਾ ਕੰਮ ਡਿਊਰਿੰਗ ਬਰਨਿੰਗ, ਜਦੋਂ ਅਸੀਂ ਜਲਾਉਂਦੇ ਹਾਂ ਤੇ ਗਲਾਨ ਦਾ ਕੰਮ ਕਰਦਾ, ਲਾਈਮ ਦੇ ਨਾਲ ਮਿਲ ਕੇ ਇਹ ਸਾਰੇ ਤੱਤਾਂ ਨੂੰ ਗਲਾਨ ਦਾ ਕੰਮ ਕਰਦਾ, ਮਤਲਬ ਪਕਾਉਣ ਦਾ ਕੰਮ ਕਰਦਾ ਪਾਰਟੀਕਲ, ਤੇ ਇਹ ਬਾਕੀ ਉਹਨਾਂ ਨੂੰ ਹਾਰਡਨੈਸ ਤੇ ਸਟਰੈਂਥ ਦਿੰਦਾ। ਬਾਕੀ ਪਾਰਟੀਕਲ ਇਹਦੀ ਇਫੈਕਟਿਡ, ਜ਼ਿਆਦਾ ਇਫੈਕਟਿਡ ਜਿਹੜੀ ਹੁੰਦੀ ਹੈ ਕਾਲਾ ਜਾਂ ਬਲੂ ਕਲਰ, ਇੱਟ ਤੇ ਜ਼ਿਆਦਾ ਬਲੂ ਕਲਰ ਜਾਂ ਕਾਲਾ ਕਲਰ ਪ੍ਰਦਾਨ ਹੋ ਜਾਂਦਾ ਇਹਦੇ ਨਾਲ। ਜੇ ਅਸੀਂ ਇਹਨੂੰ ਜ਼ਿਆਦਾ ਐਕਸੈਸ ਕਰੀਏ 5 ਤੋਂ 7, ਮੈਗਨੀਸ਼ੀਆ ਮੈਗਨੀਸ਼ੀਆ ਨੈਕਸਟ ਮੈਗਨੀਸ਼ੀਆ ਜਿਹੜਾ ਹੁੰਦਾ ਉਹ ਬ੍ਰਿਕਸ ਦੇ ਵਿੱਚ 1% ਹੁੰਦਾ। ਇਹਦਾ ਮੇਨ ਫੰਕਸ਼ਨ ਯੈਲੋ ਤੇ ਰੈੱਡ ਕਲਰ ਪ੍ਰਦਾਨ ਕਰਨਾ ਹੁੰਦਾ, ਯੈਲੋ ਰੈੱਡ ਦੇ ਵਿੱਚ ਯੈਲੋਸ਼ ਦੀ, ਜਿਹਨੂੰ ਆਪਾਂ ਮਤਲਬ ਔਰੇਂਜ ਨਹੀਂ ਕਹਿ ਸਕਦੇ, ਲੇਕਿਨ ਰੈਡਿਸ਼ ਦੇ ਵਿੱਚ ਯੈਲੋ ਦੀ ਥੋੜ੍ਹੀ ਜਿਹੀ ਭਨਕ ਵੱਜਦੀ ਹੁੰਦੀ ਹੈ, ਉਹੋ ਜਿਹਾ ਕਲਰ ਪ੍ਰਦਾਨ ਕਰਦਾ ਇਹ। ਤੇ ਇਹ ਸ਼ਰਿੰਕੇਜ ਨੂੰ ਘਟਾਉਂਦਾ, ਜਿਹੜੀ ਮਤਲਬ ਸੁਕਾਉਣ ਦੇ ਟਾਈਮ ਜਾਂ ਵਰਨਿੰਗ ਦੇ ਟਾਈਮ ਸ਼ਰਿੰਕੇਜ ਹੁੰਦੀ ਹੈ ਉਹਨੂੰ ਘਟਾਉਂਦਾ। ਜੇ ਇਹ ਵੀ ਜ਼ਿਆਦਾ ਪੈ ਜੇ, 1% ਤੋਂ ਜ਼ਿਆਦਾ ਪੈ ਜੇ, ਤਾਂ ਇਹ ਇੱਟ ਗਲਣ ਲੱਗ ਜਾਂਦੀ ਹੈ, ਜਿਵੇਂ ਆਪਾਂ ਗੱਲ ਕਹਿ ਦਿੰਦੇ ਹਾਂ ਭੁਨ ਲੱਗ ਗਿਆ। ਜਿਵੇਂ ਦੇਖਿਆ ਹੋਣਾ ਕਈ ਵਾਰੀ ਤੁਸੀਂ ਇੱਟਾਂ ਦੇ ਵਿੱਚ ਉਈਆਂ ਭੁਰੀਆਂ ਭੁਰਨ ਲੱਗ ਜਾਂਦੀਆਂ ਨੇ ਇੱਟਾਂ, ਇਹ ਹੋ ਜਾਂਦਾ। ਇਹ ਸੀ ਆਪਣੀ ਐਲੀਮੈਂਟ ਆਫ ਬ੍ਰਿਕਸ। ਆਪਾਂ ਨੈਕਸਟ ਕਰਦੇ ਹਾਂ ਗੁੱਡ ਬ੍ਰਿਕ। ਇੱਕ ਅੱਛੀ ਬ੍ਰਿਕ ਦੀਆਂ ਕਿਹੜੀਆਂ ਕਿਹੜੀਆਂ ਵਿਸ਼ੇਸ਼ਤਾਵਾਂ ਨੇ, ਕੀ ਇਹਦੀਆਂ ਉਹ ਨੇ? ਨੈਕਸਟ, ਇੱਟ ਦੇ ਜਿਹੜੇ ਕੋਨੇ ਤਿੱਖੇ ਤੇ ਇਕਸਾਰ ਸ਼ਾਰਪ ਹੋਣੇ ਚਾਹੀਦੇ ਨੇ। ਜੇ ਅਸੀਂ 1 ਮੀਟਰ ਦੀ ਉਚਾਈ ਤੋਂ ਇਹਨੂੰ ਸਿੱਟੀਏ ਤਾਂ ਇਹ ਟੁੱਟਣੀ ਨਹੀਂ ਚਾਹੀਦੀ। ਇੱਟ ਹੀਟ ਅਬਜ਼ਰਵ, ਜਾਣੀ ਕਿ ਅਗਨੀਰੋਧਕ ਜਿਹਨੂੰ ਅਸੀਂ ਗੱਲ ਕਹਿ ਦਿੰਦੇ ਹਾਂ, ਹੀਟ ਨੂੰ ਅਬਜ਼ਰਵ ਕਰਨ ਵਾਲੀ ਹੋਣੀ ਚਾਹੀਦੀ ਹੈ। ਸਾਊਂਡ ਪਰੂਫ ਹੋਣੀ ਚਾਹੀਦੀ ਹੈ। ਅਸੀਂ ਇੱਟਾਂ ਲਾ ਦਈਏ ਦੀਵਾਰ ਦੇ ਵਿੱਚ ਤਾਂ ਅੰਦਰਲੀ ਆਵਾਜ਼ ਬਾਹਰ ਨਹੀਂ ਆਉਣੀ ਚਾਹੀਦੀ, ਸਾਊਂਡ ਪਰੂਫ ਹੋਣੀ ਚਾਹੀਦੀਆਂ ਨੇ। ਜੇ ਅਸੀਂ ਇਹਨੂੰ ਤੋੜੀਏ, ਬ੍ਰਿਕ ਨੂੰ ਅਸੀਂ ਬ੍ਰੇਕ ਕਰੀਏ ਤੋੜੀਏ, ਤਾਂ ਇਹ ਅੰਦਰੋਂ ਠੋਸ ਨਿਕਲਣੀ ਚਾਹੀਦੀ ਹੈ। ਐਂ ਨਹੀਂ ਹੋਵੇ ਕਿ ਅੰਦਰੋਂ ਕੋਲੀ ਨਿਕਲੇ, ਕੋਲਾਪਣ ਨਹੀਂ ਹੋਣਾ ਚਾਹੀਦਾ, ਬਿਲਕੁਲ ਠੋਸ ਹੋਣੀ ਚਾਹੀਦੀ ਹੈ। ਤੇ ਪਾਰਟੀਕਲ ਸਾਰੇ ਬਿਲਕੁਲ ਠੋਸ ਹੋਣੇ ਚਾਹੀਦੇ ਨੇ। ਜੇ ਅਸੀਂ ਇਹਨੂੰ 24 ਘੰਟੇ ਪਾਣੀ 'ਚ ਰੱਖੀਏ ਤਾਂ ਆਪਣੇ ਵਜ਼ਨ ਦਾ 1/5 ਹਿੱਸਾ ਪਾਣੀ ਤੋਂ ਵੱਧ ਨਹੀਂ ਸੁੱਕਣਾ ਚਾਹੀਦਾ। ਤੇ ਇਹਨੂੰ 24 ਘੰਟੇ ਰੱਖਣ ਤੋਂ ਬਾਅਦ ਜੇ ਅਸੀਂ ਇਹਨੂੰ ਸੁਕਾਈਏ ਤਾਂ ਇਹਦੇ ਉੱਤੇ ਸ਼ੋਰਾ, ਜਿਵੇਂ ਦੇਖਿਆ ਹੋਣਾ ਚਿੱਟਾ ਚਿੱਟਾ ਲਵਣ ਜੇ ਪੈਦਾ, ਉਹ ਨਹੀਂ ਹੋਣੇ ਚਾਹੀਦੇ। ਜੇ ਉਹ ਹੁੰਦੇ ਨੇ ਤਾਂ ਇੱਟੇ ਕੱਟੀਆ, ਇਹਦੇ ਵਿੱਚ ਸ਼ੋਰਾ ਇੱਕ ਤਰ੍ਹਾਂ ਦਾ ਜ਼ਿਆਦਾ। ਇਹਦੀ ਕਰਸ਼ਿੰਗ ਸਟਰੈਂਥ, ਯਾਨੀ ਕਿ ਜੇ ਇੱਟ ਨੂੰ ਤੋੜਿਆ ਜਾਵੇ, ਕਰਸ਼ਿੰਗ ਸਟਰੈਂਥ 55 kg/cm² ਮਿਨੀਮਮ,
55 ਕੇਜੀ ਪਰ ਸੈਂਟੀਮੀਟਰ ਸਕੇਅਰ ਹੋਣੀ ਚਾਹੀਦੀ ਹੈ ਤੇ ਕੰਪਰੈਸਿਵ ਸਟਰੈਂਥ ਇਹਦੀ 70 ਕੇਜੀ ਪਰ ਸੈਂਟੀਮੀਟਰ ਸਕੇਅਰ ਹੋਣੀ ਚਾਹੀਦੀ। ਮੈਨੂਫੈਕਚਰਿੰਗ, ਨੈਕਸਟ ਮੈਨੂਫੈਕਚਰਿੰਗ ਆਫ ਬ੍ਰਿਕ। ਬ੍ਰਿਕ ਜਿਹੜੀ ਮੈਨੂਫੈਕਚਰਿੰਗ ਅਸੀਂ ਕਰਦੇ ਹਾਂ ਉਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਅਸੀਂ ਕੀ ਕੁਛ ਕਰਦੇ ਹਾਂ, ਅਨਸੋਇਲਿੰਗ ਕਰਦੇ ਹਾਂ ਬ੍ਰਿਕ। ਨੈਕਸਟ ਅਨਸੋਇਲ 20, ਅਸੀਂ ਇੱਕ ਕਲੇ ਨੂੰ ਪ੍ਰਿਪਰੇਸ਼ਨ ਕਰਨਾ, ਸਾਰਿਆਂ ਨਾਲੋਂ ਪਹਿਲਾਂ ਅਨਸੋਇਲਿੰਗ ਕਰਨਾ, ਰਿਮੂਵ ਆਫ ਇੰਪਿਓਰਿਟੀ ਆਫ ਔਰਗੈਨਿਕ ਮੈਟਰ। ਮਤਲਬ ਜਦੋਂ ਅਸੀਂ 20 ਸੈਂਟੀਮੀਟਰ ਇਹਦੇ ਉੱਤੇ ਆਮ ਦੇਖਿਆ ਹੋਣਾ, ਜੇ ਅਸੀਂ ਮਿੱਟੀ ਨੂੰ ਸਿੱਧਾ ਪੱਟੀ ਉਹਦੇ ਤੋਂ ਕੰਕਰ ਘਾਹ ਫੂਸ ਵਗੈਰਾ ਹੁੰਦਾ ਹੈ ਉਹਨੂੰ, ਇਸੇ ਕਰਕੇ ਅਸੀਂ ਠੀਕ ਹੈ ਜੀ। ਸੋਰੀ ਅਨਮਿਊਟ ਹੋ ਗਿਆ ਸੀਗਾ, ਮੈਂ ਬੈਦਰਿੰਗ ਤੋਂ ਦੁਬਾਰਾ ਦੱਸਦਾ। ਬੈਦਰਿੰਗ ਕੀ ਚੀਜ਼ ਹੈ? ਬੈਦਰਿੰਗ ਕਿਸੇ ਵੀ ਚੀਜ਼ ਨੂੰ, ਮਤਲਬ ਮਿੱਟੀ ਨੂੰ ਗਿੱਲਾ ਤੇ ਸੁੱਕਾ, ਪਹਿਲਾਂ ਗਿੱਲਾ ਫਿਰ ਸੁੱਕਾ ਕਰਨਾ, ਜਿਸ ਕਾਲਡ ਇਜ਼ ਬੈਦਰਿੰਗ। ਇਸੇ ਕਰਕੇ ਕਹਿੰਦੇ ਨੇ ਮਿੱਟੀ ਦੀ ਜੇ ਬੈਦਰਿੰਗ ਕਰਨੀ ਹੈ ਤਾਂ ਸਾਰਿਆਂ ਨਾਲੋਂ ਪਹਿਲਾਂ ਕੀ ਕੀਤਾ ਜਾਂਦਾ, ਇਹ ਵਰਸ਼ਾ ਰਿਤੂ ਤੋਂ ਪਹਿਲਾਂ ਪੱਟ ਲੈਣੀ ਚਾਹੀਦੀ ਹੈ, ਪੱਟ ਕੇ ਇਹਨੂੰ ਵਿਛਾ ਦੇਣਾ ਚਾਹੀਦਾ ਤਾਂ ਕਿ ਇਹਦੇ ਉੱਤੇ ਜਿਹੜੇ ਪਾਣੀ ਪਵੇ ਫਿਰ ਇਹ ਸੁੱਕ ਜੇ, ਇਹੀ ਕਿਰਿਆ ਨੂੰ ਬੈਦਰਿੰਗ ਕਿਹਾ ਜਾਂਦਾ। ਉਸ ਤੋਂ ਬਲੈਂਡਿੰਗ, ਇਹਦੇ ਵਿੱਚ ਜਿਹੜੇ ਤੱਤ ਮਿਲਾਉਣੇ ਹੁੰਦੇ ਨੇ ਅਸੀਂ ਸਿਲਕਾ ਅਲਮੋਨਾ ਵਗੈਰਾ, ਇਹ ਮਿਲਾਏ ਜਾਂਦੇ ਨੇ। ਮਿਲਾਉਣ ਤੋਂ ਬਾਅਦ ਇਹਨਾਂ ਨੂੰ ਟੈਂਪਰਿੰਗ, ਗੁੰਨਣਾ। ਪੁਰਾਣੇ ਜ਼ਮਾਨੇ ਦੇ ਵਿੱਚ ਪਸ਼ੂਆਂ ਦੇ ਨਾਲ ਮਿੱਟੀ ਗੁੰਨੀ ਜਾਂਦੀ ਸੀ, ਉਸ ਤੋਂ ਬਾਅਦ ਪੈਰਾਂ ਨਾਲ ਇਨਸਾਨ ਗੁੰਨਣ ਲੱਗ ਗਏ, ਵੀ ਪੈਰਾਂ ਨਾਲ ਕੱਟਿਆ ਜਾਂਦਾ, ਕਈਆਂ ਨਾਲ ਜਿਵੇਂ ਆਪਾਂ ਚਨਾਈ ਵਕਤ ਦੇਖਦੇ ਹਾਂ ਮਿੱਟੀ ਨੂੰ ਕੱਟ ਕੇ ਅੱਛੀ ਤਰ੍ਹਾਂ ਉਹ ਮਿਲਾਇਆ ਜਾਂਦਾ। ਲੇਕਿਨ ਅੱਜ ਕੱਲ੍ਹ ਆਧੁਨਿਕ ਯੁੱਗ ਦੇ ਵਿੱਚ, ਮਸ਼ੀਨੀ ਯੁੱਗ ਦੇ ਵਿੱਚ, ਇਹ ਪੱਗ ਮਿਲ, ਇੱਕ ਪੱਗ ਮਿਲ ਮਿਕਸੀ ਟਾਈਪ, ਜਿਵੇਂ ਆਪਣੀ ਮਿਕਸੀ ਹੁੰਦੀ ਹੈ ਛੋਟਾ, ਉਹ ਬੜਾ ਸਾਰਾ ਜਿਵੇਂ ਪਹਿਲਾਂ ਤੇਲ ਕੱਢਣ ਵਾਲੇ ਵੇਲੇ ਉਹ ਹੁੰਦਾ ਸੀ, ਹੜ ਹੁੰਦੇ ਸੀ, ਉਹਦੇ ਉਸ ਤਰ੍ਹਾਂ ਦਾ ਉੱਖਲ ਦੀ ਤਰ੍ਹਾਂ ਇੱਕ ਹੁੰਦਾ, ਜਿਹਦੇ ਵਿੱਚ ਨਾਈਫ ਲੱਗੇ ਹੁੰਦੇ ਨੇ, ਉੱਪਰੋਂ ਢੱਕਣ ਖੋਲ ਕੇ ਇਹਦੇ ਵਿੱਚ ਮਿੱਟੀ ਪਾਈ ਜਾਂਦੀ ਹੈ ਤੇ ਮੋਟਰ ਨਾਲ ਇਹਨੂੰ ਚਲਾਇਆ ਜਾਂਦਾ ਤੇ ਮਿੱਟੀ ਮਿਕਸ ਹੋ ਜਾਂਦੀ ਹੈ। ਇੱਕ ਦਿਨ ਚ ਨੀਅਰ ਅਬਾਊਟ
15 ਤੋਂ 20,000 ਬ੍ਰਿਕਸ ਦੀ ਮਿੱਟੀ ਇਹਦੇ ਵਿੱਚ ਤਿਆਰ ਕਰ ਦਿੱਤੀ ਜਾਂਦੀ ਹੈ। ਨੈਕਸਟ ਮੋਲਡਿੰਗ, ਗੁੰਨਣ ਤੋਂ ਬਾਅਦ, ਟੈਂਪਰਿੰਗ ਤੋਂ ਬਾਅਦ ਮੋਲਡਿੰਗ। ਮੋਲਡਿੰਗ ਦੋ ਤਰ੍ਹਾਂ ਦੀ ਹੈ, ਇੱਕ ਹੈਂਡ ਮੋਲਡਿੰਗ ਤੇ ਇੱਕ ਮਸ਼ੀਨ ਮੋਲਡਿੰਗ। ਹੈਂਡ ਮੋਲਡਿੰਗ ਸਾਂਚੇ ਚ ਪਾ ਕੇ ਮਿੱਟੀ ਨੂੰ ਗੁੰਨ ਕੇ ਜਿਹੜੀ ਸਾਰੀ ਪ੍ਰਕਿਰਿਆ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹਨੂੰ ਸਾਂਚੇ ਚ ਪਾ ਕੇ ਦਾਬ ਨਾਲ ਉੱਪਰੋਂ ਚੱਕਣ ਲਗਾ ਕੇ ਇਹਨੂੰ ਮੋਲਡ ਕੀਤਾ ਜਾਂਦਾ, ਇਹਨੂੰ ਹੈਂਡ ਮੋਲਡਿੰਗ ਕਹਿੰਦੇ ਨੇ। ਤੇ ਮਸ਼ੀਨ ਮੋਲਡਿੰਗ ਇੱਕ ਮਸ਼ੀਨ ਹੁੰਦੀ ਹੈ ਜਿਹਦੇ ਵਿੱਚ ਟਾਈਪ ਡਾਈ ਡਾਈ ਤੇ ਸਪਾਈਕ ਸਪਾਊਟ ਕਹਿ ਦਿਓ ਜਾਂ ਡਾਈ ਕਹਿ ਦਿਓ, ਜਿੰਨੇ ਅਸੀਂ ਇੱਟ ਬਣਾਉਣੀ ਹੈ, ਜਿੰਨੇ ਸਾਈਜ਼ ਦੀ ਇੱਟ ਬਣਾਉਣੀ ਹੈ, ਉਸ ਸਾਈਜ਼ ਦਾ ਦੀ ਡਾਈ ਜਾਂ ਸਪਾਊਟ ਲੱਗਿਆ ਹੁੰਦਾ। ਉਹਦੇ ਨਾਲ ਪ੍ਰੈਸ਼ਰ ਨਾਲ ਮਸ਼ੀਨ ਦੇ ਨਾਲ ਸਾਰੀ ਮਿੱਟੀ ਅਸੀਂ ਉਹਦੇ ਵਿੱਚ ਪਾ ਦੇਣੀ ਆ। ਉਸ ਤੋਂ ਬਾਅਦ ਉਹਨੂੰ ਧਕੇਲਿਆ ਜਾਂਦਾ, ਮਿੱਟੀ ਨੂੰ ਪਾਇਆ ਜਾਂਦਾ। ਉਸ ਤੋਂ ਬਾਅਦ ਇੱਕ ਬਾਇਰ ਕੱਟ ਨਾਲ ਉੱਪਰੋਂ ਕੱਟ ਕੇ ਇਹਨੂੰ ਪਲੇਨ ਕਰਕੇ ਇਹਨੂੰ ਇੱਟ ਨੂੰ ਅਸੀਂ ਕੱਢ ਲੈਂਦੇ ਹਾਂ। ਇਸ ਕਈ ਵਾਰ ਇਸ ਨੂੰ ਬਾਇਰ ਕੱਟ ਬ੍ਰਿਕ ਵੀ ਕਿਹਾ ਜਾਂਦਾ, ਜਿਸ ਕਰਕੇ ਇਹਨੂੰ ਬਾਇਰ ਕੱਟ ਬ੍ਰਿਕ ਵੀ ਕਹਿੰਦੇ ਆ। ਸੁਕਾਉਣਾ 7 ਤੋਂ 14 ਦਿਨ ਤੱਕ, ਇਸ ਤੋਂ ਬਾਅਦ ਜਦੋਂ ਇਹ ਇੱਟਾਂ ਬਣ ਜਾਂਦੀਆਂ ਨੇ, 7 ਤੋਂ 14 ਇੱਕ ਸਟੈਕ ਚ ਮਤਲਬ ਕੱਲੀ ਕੱਲੀ ਇੱਟ ਨੂੰ ਲਾਇਆ ਜਾਂਦਾ, ਇਹਨੂੰ 7 ਤੋਂ 14 ਦਿਨ ਤੱਕ ਸੁਕਾਇਆ ਜਾਂਦਾ। ਸੁਕਾਉਣ ਤੋਂ ਬਾਅਦ ਇਹਦੇ ਇਹਨੂੰ ਸਟੈਕ ਬਣਾ ਕੇ ਲਾ ਦਿੰਦੇ ਨੇ, ਯਾਨੀ ਕਿ ਇੱਕ ਦੂਜੇ ਦੇ ਉੱਤੇ ਇਸ ਢੰਗ ਨਾਲ ਕਿ ਹਵਾ ਲੱਗਦੀ ਰਹੇ। ਫਿਰ ਇਹਨੂੰ ਵਰਨ ਕੀਤਾ ਜਾਂਦਾ, ਪਕਾਇਆ ਜਾਂਦਾ 7.5°C ਤੋਂ ਲੈ ਕੇ 1000 ਟੈਂਪਰੇਚਰ ਤੱਕ ਇਹਨੂੰ ਪਕਾਇਆ ਜਾਂਦਾ। ਪਕਾਉਣ ਦੀ ਪ੍ਰਕਿਰਿਆ ਵੀ ਕਈ ਤਰ੍ਹਾਂ ਦੀ ਹੈ, ਜਿਵੇਂ ਆਮ ਤੌਰ ਤੇ ਕਲੈਂਪ ਜਿਹਨੂੰ ਪੰਜਾਬਾ ਕਹਿ ਦਿੰਦੇ ਨੇ ਪੰਜਾਬੀ ਚ, ਤੇ ਦੂਜੀ ਕਿਲਨ, ਜਿਹੜੇ ਆਪਣੇ ਭੱਠੇ ਲੱਗੇ ਹੁੰਦੇ ਉਹਨਾਂ ਨੂੰ ਕਿਲਨ, ਬੁਲ ਟ੍ਰੈਂਚ ਕਿਲਨ ਵੀ ਕਿਹਾ ਜਾਂਦਾ, ਖਾਈ ਵਾਲਾ ਭੱਠਾ। ਇਹਦੇ ਵਿੱਚ ਜਿਹੜਾ ਕਲੈਂਪ ਵਰਨਿੰਗ, ਨੈਕਸਟ ਕਲੈਂਪ ਵਰਨਿੰਗ ਹੁੰਦੀ ਹੈ, ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਜਿਹੜਾ ਸਾਡੀ ਹੀਟ ਦਿੰਦੇ ਹਾਂ ਅਸੀਂ, ਹੀਟ ਤੇ ਕੰਟਰੋਲ ਨਹੀਂ ਰਹਿੰਦਾ, ਇਸ ਤੇ ਅਸੀਂ ਹੀਟ ਤੇ ਕੰਟਰੋਲ ਨਹੀਂ ਰੱਖ ਸਕਦੇ, ਜਿਹਦੇ ਕਰਕੇ ਬੋਟਮ ਵਾਲੀਆਂ ਬ੍ਰਿਕਾਂ ਜ਼ਿਆਦਾ ਹੀਟ ਆ ਜਾਂਦੀ ਹੈ, ਬੋਟਮ ਵਾਲੀਆਂ ਬ੍ਰਿਕਾਂ ਟੇਢੀਆਂ ਮੇਢੀਆਂ ਹੋ ਜਾਂਦੀਆਂ, ਓਵਰ ਵਰੰਟ ਹੋ ਜਾਂਦੀਆਂ ਨੇ, ਤੇ ਉੱਪਰਲੀ ਜਿਹੜੀ ਉੱਪਰਲੀ ਲੇਅਰਾਂ ਹੁੰਦੀਆਂ ਨੇ ਬ੍ਰਿਕਸ ਦੀਆਂ, ਉਹਨੂੰ ਪੂਰੀ ਹੀਟ ਨਹੀਂ ਮਿਲਦੀ, ਜਿਸ ਕਰਕੇ ਉਹ ਕੱਚੀਆਂ ਪੀਲੀਆਂ ਜਿਹਨੂੰ ਆਪਾਂ ਪੀਲੀ ਹੀਟ ਕਹਿ ਦਿੰਦੇ ਹਾਂ, ਉਹ ਹੋ ਜਾਂਦੀ, ਜਿਸ ਕਰਕੇ ਇਹਦਾ ਇਸਤੇਮਾਲ, ਇਹਦਾ ਪੰਜਾਬੀ ਦਾ ਇਸਤੇਮਾਲ ਬਹੁਤ ਘੱਟ ਕੀਤਾ ਜਾਂਦਾ। ਅੱਜ ਕੱਲ੍ਹ ਜ਼ਿਆਦਾਤਰ ਬੁਲ ਟ੍ਰੈਂਚ ਕਿਲਨ ਵਰਨ, ਇਹਦਾ ਖਾਈ ਵਾਲੇ ਭੱਠੇ ਦਾ ਜ਼ਿਆਦਾ ਇਸਤੇਮਾਲ ਕੀਤਾ ਜਾਂਦਾ। ਇਹਦੇ ਵਿੱਚ ਜਿਹੜਾ ਕੰਟਰੋਲ ਹੁੰਦਾ ਹੀਟ ਦਾ ਕੰਟਰੋਲ, ਉਹ ਪੂਰਾ ਹੁੰਦਾ, ਆਪਣੇ ਕੰਟਰੋਲ 'ਚ ਹੁੰਦੀ ਹੈ, ਬੈਟਰ ਕੰਟਰੋਲ ਔਨ ਵਰਨਿੰਗ ਪੂਰਾ ਕੰਟਰੋਲ ਹੁੰਦਾ। ਕੁਆਲਿਟੀ ਵੀ ਬ੍ਰਿਕ ਦੀ ਬਹੁਤ ਵਧੀਆ ਨਿਕਲਦੀ ਹੈ ਇਹਦੇ ਵਿੱਚ, ਇਸ ਦੀਆਂ ਬਣਾਈਆਂ ਹੋਈਆਂ ਇੱਟਾਂ ਬਹੁਤ ਅੱਛੀ ਕੁਆਲਿਟੀ ਦੀਆਂ, ਹਾਰਡ ਅਤੇ ਸਟਰੈਂਥ ਵਾਲੀਆਂ ਹੁੰਦੀਆਂ ਨੇ, ਡੀਸੈਂਟ ਡਿਊਰੇਬਲ ਹੁੰਦੀਆਂ ਨੇ, ਮਜ਼ਬੂਤ ਹੁੰਦੀਆਂ ਨੇ। ਇਸ ਤੋਂ ਨੈਕਸਟ ਬ੍ਰਿਕ ਮੈਸਨਰੀ, ਬ੍ਰਿਕ ਮੈਸਨਰੀ ਸਾਡੀ ਕੀ, ਬ੍ਰਿਕ ਮੈਸਨਰੀ, ਮੈਸਨਰੀ ਮੈਸਨਰੀ ਚਿਨਾਈ, ਚਿਨਾਈ ਇੱਟਾਂ ਤੇ ਕਿਸੇ ਵੀ ਮਟੀਰੀਅਲ ਦੇ ਜਾਂ ਇੱਟਾਂ ਤੇ ਸਟੋਨ ਦੇ ਮਸਾਲੇ ਨੂੰ ਮਸਾਲੇ ਦੇ ਨਾਲ ਜੋੜ ਕੇ ਜਿਹੜੀ ਵੀ ਚਿਨਾਈ ਕੀਤੀ ਜਾਂਦੀ ਹੈ ਉਹਨੂੰ ਮੈਸਨਰੀ ਕਹਿੰਦੇ ਹਨ। ਇੱਕ ਜੁਆਇੰਟ ਬਣਾਇਆ ਜਾਂਦਾ ਹੈ, ਇੱਕ ਉਹਨਾਂ ਨੂੰ ਆਪਸ ਤੇ ਮੋਟਰ ਨਾਲ ਜੋੜ ਕੇ ਜਿਹੜੀ ਬੋਂਡਿੰਗ ਕਰਦੇ ਹਾਂ ਅਸੀਂ ਉਹਨੂੰ ਚਿਨਾਈ ਕਹਿੰਦੇ ਨੇ। ਬ੍ਰਿਕ ਮੈਸਨਰੀ ਬ੍ਰਿਕ ਨੂੰ ਇੱਕ ਯੂਨਿਟ, ਇੱਕ ਲੇਅਰ ਲਗਾਤਾਰ ਬ੍ਰਿਕ ਦੀ ਜਦੋਂ ਅਸੀਂ ਲਗਾ ਦਿੰਦੇ ਹਾਂ ਮਸਾਲੇ ਨਾਲ ਜੋੜ ਕੇ,
ਤਾਂ ਉਹਨੂੰ ਬ੍ਰਿਕ ਮਸ਼ੀਨਰੀ ਕਿਹਾ ਜਾਂਦਾ ਹੈ। ਬ੍ਰਿਕ ਮਸ਼ੀਨਰੀ ਦੇ ਵਿੱਚ ਜਿਹੜੀ ਮਸ਼ੀਨਰੀ ਹੈ ਇਹ ਡਿਪੈਂਡ ਕਰਦੀ ਹੈ ਮੋਟਰ ਤੇ, ਇਹਦੀ ਸਟਰੈਂਥ। ਮਸ਼ੀਨਰੀ ਦੀ ਸਟਰੈਂਥ ਜਿਹੜੀ ਹੁੰਦੀ ਹੈ ਬ੍ਰਿਕ ਮਸ਼ੀਨਰੀ ਦੀ, ਜੇ ਮਤਲਬ ਉਸ ਤੇ ਮਸਾਲੇ ਤੇ ਡਿਪੈਂਡ ਕਰਦੀ ਹੈ। ਮਸਾਲਾ ਆਪਾਂ ਕਿਹੜਾ ਯੂਜ ਕਰਦੇ ਹਾਂ, ਮਸਾਲੇ ਵੀ ਕਈ ਤਰ੍ਹਾਂ, ਜਿਵੇਂ ਹੁਣ ਮੱਡ ਮੋਟਰ ਹੈ, ਲਾਈਮ ਮੋਟਰ ਹੈ ਤੇ ਸਮਿੰਟ ਮੋਟਰ ਹੈ। ਮੱਡ ਮੋਟਰ ਮਿੱਟੀ ਦਾ ਮਸਾਲਾ, ਪੁਰਾਣੇ ਟਾਈਮ ਦੇ ਵਿੱਚ ਜ਼ਿਆਦਾਤਰ ਮੱਡ ਮੋਟਰ ਦਾ ਇਸਤੇਮਾਲ ਕੀਤਾ ਜਾਂਦਾ ਸੀ, ਜਿਹਦੀ ਅਸੀਂ ਇਹ ਬਹੁਤਾ ਸਟਰੋਂਗ ਮਸਾਲਾ ਨਹੀਂ ਹੁੰਦਾ, ਇਹਦੇ ਉੱਤੇ ਅਸੀਂ ਬਹੁਤਾ ਲੋਨ ਨਹੀਂ ਪਾ ਸਕਦੇ। ਇਹ ਮੈਕਸੀਮਮ 4 ਮੀਟਰ ਤੱਕ ਰੱਖੀ ਜਾਂਦੀ ਹੈ ਇਹਦੀ ਉਚਾਈ, ਤੇ ਦੀਵਾਰ ਵੀ ਮਤਲਬ ਮੱਡ ਮੋਟਰ ਨਾਲ ਦੀਵਾਰ ਦੀ ਮੋਟਾਈ ਥਿਕਨੈਸ ਵੀ ਸਾਨੂੰ ਜ਼ਿਆਦਾ ਰੱਖਣੀ ਪੈਂਦੀ ਹੈ, ਇਹ ਸਟਰੋਂਗ ਵੀ ਬਹੁਤ ਜ਼ਿਆਦਾ ਨਹੀਂ ਹੁੰਦਾ। ਦੂਜਾ ਹੈਗਾ ਲਾਈਮ, ਲਾਈਮ ਦਾ ਅੱਜ ਇਸਤੇਮਾਲ ਬਿਲਕੁਲ ਖਤਮ ਹੋ ਚੁੱਕਿਆ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਬੜੇ ਬੜੇ ਕਿਲੇ ਵਗੈਰਾ ਹੋਰ ਤੁਸੀਂ ਦੇਖੋਗੇ, ਸੁਰਖੀ ਲਾਈਮ ਦਾ ਮੋਟਰ ਬਣਾ ਕੇ ਇਹ ਇਸਤੇਮਾਲ ਹੁੰਦਾ ਸੀ। ਇਹ ਵੀ ਇੱਕ ਸਟਰੋਂਗ ਮਟੀਰੀਅਲ ਸੀ, ਸਟਰੋਂਗ ਮੋਟਰ ਸੀਗਾ, ਲੇਕਿਨ ਅੱਜ ਕੱਲ੍ਹ ਇਹਦਾ ਇਸਤੇਮਾਲ ਨਹੀਂ ਹੋ ਰਿਹਾ। ਅੱਜ ਕੱਲ੍ਹ ਜਿਹੜਾ ਮੇਨ ਪਾਰਟਸ ਹੈ ਮੋਟਰ ਦਾ ਉਹ ਹੈ ਸਮਿੰਟ, ਸਮਿੰਟ ਦੇ ਸੈਂਡ, ਰੇਤਾ ਤੇ ਸਮਿੰਟ ਨੂੰ ਮਿਲਾ ਕੇ ਮੋਟਰ ਦਾ ਇਸਤੇਮਾਲ ਕੀਤਾ ਜਾਂਦਾ, ਜਿਹੜਾ ਬਹੁਤ ਜ਼ਿਆਦਾ ਸਟਰੋਂਗ ਹੈ। ਇਹਦੇ ਨਾਲ ਅਸੀਂ ਬਹੁਤ ਘੱਟ ਥਿਕਨੈਸ ਦੀ ਵੀ ਬਾਲ ਬਣਾ ਸਕਦੇ ਹਾਂ। ਨੈਕਸਟ, ਟੈਕਨੀਕਲ ਟਰਮ ਆਫ ਬ੍ਰਿਕ ਮੈਸਨਰੀ ਦੇ ਕੁਛ ਟੈਕਨੀਕਲ ਟਰਮ ਆਉਂਦੇ ਨੇ ਜਿਹੜੇ ਸਾਡੇ ਸਟੈਂਡਰਡਾਈਜ਼ ਨਾਮ ਦਿੱਤੇ ਗਏ ਨੇ। ਸਾਰਿਆਂ ਨਾਲੋਂ ਪਹਿਲਾ ਨਾਮ ਹੈ ਸਟੈਚਰ, ਜਿਹੜਾ ਫੇਸ ਵਾਲਾ ਹਿੱਸਾ, ਦੇਖੋ ਦੇਖਿਆ ਲੈਂਥ ਇੰਟੂ ਹਾਈਟ, ਦਿਸ ਕਾਲ ਇਜ਼ ਸਟੈਚਰ। ਵਿਡਥ ਇੰਟੂ ਹਾਈਟ, ਹੈਡਰ ਲੈਂਥ ਇੰਟੂ ਵਿਡਥ, ਬੈੱਡ ਹੈ ਤੇ ਉੱਪਰਲਾ ਹਿੱਸਾ ਫੇਸ, ਫਰੋਗ ਕਹਿੰਦੇ ਨੇ, ਜਿਹਦੇ ਵਿੱਚ ਇੱਕ ਖੱਡਾ ਬਣਿਆ ਹੁੰਦਾ। ਆਪਾਂ ਹੁਣ ਡਿਟੇਲ 'ਚ ਕਰਾਂਗੇ ਫਰੋਗ, ਫਰੋਗ ਕੀ ਚੀਜ਼ ਹੈ ਫਰੋਗ। ਨੈਕਸਟ, ਬ੍ਰਿਕ ਦੇ ਉੱਪਰਲੇ ਪਾਸੇ ਇੱਕ ਖੱਡਾ ਰੱਖਿਆ ਜਾਂਦਾ। ਆਮ ਤੌਰ 'ਤੇ ਤੁਸੀਂ ਦੇਖਿਆ ਹੋਣਾ ਵੀ ਉਹ ਖੱਡਾ, ਕਈ ਵਾਰੀ ਨਾਮ ਲਿਖਿਆ ਹੁੰਦਾ ਉਹ ਖੱਡੇ 'ਤੇ, ਲੇਕਿਨ ਉਹ ਨਾਮ ਲਿਖਣ ਵਾਸਤੇ ਨਹੀਂ ਹੁੰਦਾ। ਨਾਮ ਤਾਂ ਉਹ ਇੱਕ ਖੱਡੇ ਦਾ ਇਸਤੇਮਾਲ ਕੀਤਾ ਜਾਂਦਾ ਵੀ ਉਸ 'ਤੇ ਜਿੰਦਲ ਬ੍ਰਿਕਸ, ਗੁਪਤਾ, ਜਿੰਦਲ, ਕੋਈ ਅਲੱਗ ਅਲੱਗ ਨਾਮ ਹੋ ਸਕਦੇ ਨੇ ਉਹ ਲਿਖੇ। ਮੈਨੂਫੈਕਚਰਿੰਗ ਟਾਈਮ ਉਹਦੇ ਵਿੱਚ ਫੇਸ ਦੇ ਉੱਪਰਲੇ ਫੇਸ ਦੇ ਵਿੱਚ ਖੱਡਾ ਰੱਖਿਆ ਜਾਂਦਾ, ਜਿਹੜਾ ਜਿਸ 'ਤੇ ਨਾਂ ਲਿਖਿਆ ਹੁੰਦਾ ਲੇਕਿਨ ਉਹ ਨਾਂ ਲਿਖਣ ਵਾਸਤੇ ਨਹੀਂ ਹੁੰਦਾ। ਜਿਹਦੀ ਡੈਪਥ ਜਿਹੜੀ ਹੁੰਦੀ ਹੈ 1 ਤੋਂ 2 ਸੈਂਟੀਮੀਟਰ ਅਤੇ ਲੰਬਾਈ ਗੁਣਾ ਚੌੜਾਈ, 6 ਸੈਂਟੀਮੀਟਰ ਲੰਬਾਈ ਹੁੰਦੀ ਹੈ ਉਹਦੀ, 4 ਸੈਂਟੀਮੀਟਰ ਚੌੜਾਈ ਅਤੇ ਡੈਪਥ ਉਹਦੀ 1 ਤੋਂ 2 ਸੈਂਟੀਮੀਟਰ ਰੱਖੀ ਜਾਂਦੀ ਹੈ। ਇਹ ਉੱਪਰਲੇ ਪਾਸੇ ਰੱਖਿਆ ਜਾਂਦਾ, ਨਿਚਲੇ ਪਾਸੇ ਨਹੀਂ, ਉੱਪਰਲੇ ਪਾਸੇ ਰੱਖਿਆ ਜਾਂਦਾ। ਕਿਉਂ ਰੱਖਿਆ ਜਾਂਦਾ? ਨਾਂ ਲਿਖਣ ਵਾਸਤੇ ਨਹੀਂ, ਨਾ ਤਾਂ ਇੱਕ ਇਹਦਾ ਲੈਸੀ ਫਾਰਮੈਲਿਟੀ ਉਸ ਤੋਂ ਉੱਤੇ ਇਸਤੇਮਾਲ ਕਹਿੰਦੇ ਨੇ, ਕਹਿੰਦੇ ਨੇ ਵੀ ਚੀਜ਼ ਦਾ ਇਸਤੇਮਾਲ ਲੈ ਲੈਣਾ। ਲੇਕਿਨ ਦਾ ਟੈਕਨੀਕਲ ਕਾਰਨ ਕੀ ਹੈ? ਟੈਕਨੀਕਲ ਕਾਰਨ ਇਹ ਹੈ, ਜਦੋਂ ਅਸੀਂ ਹੋਰੀਜੈਂਟਲ ਇਸ 'ਤੇ ਮੋਟਰ ਲਾਉਂਦੇ ਹਾਂ, ਪੂਰੇ ਇੱਕ ਬ੍ਰਿਕ ਦੇ ਉੱਪਰ ਮੋਟਰ ਵਿਛਾਉਂਦੇ ਹਾਂ, ਮਸਾਲਾ ਵਿਛਾਉਂਦੇ ਹਾਂ, ਤਾਂ ਮਸਾਲੇ ਦਾ ਕੁਛ ਅੰਸ਼ ਇਹਦੇ ਵਿੱਚ ਪੈ ਜਾਂਦਾ, ਡੱਬੀ ਦੇ ਵਿੱਚ ਪੈਂਦਾ। ਜਦੋਂ ਅਸੀਂ ਇਹਦੇ ਉੱਤੇ ਦਬਾਅ ਦਿੰਦੇ ਹਾਂ, ਬਿਲਕੁਲ ਸੈੱਟ ਹੋ ਜਾਂਦਾ। ਸੈੱਟ ਹੋਣ ਤੋਂ ਬਾਅਦ ਇਹ ਇੱਕ ਕੀ ਰੂਪੀ ਕਾਰਿਆ ਕਰਦਾ,
ਬ੍ਰਿਕ ਨੂੰ ਦੂਜੀ ਉੱਪਰਲੀ ਬ੍ਰਿਕ ਨਾਲ ਤੇ ਨਿਚਲੀ ਬ੍ਰਿਕ ਨਾਲ ਜੋੜਨ ਦਾ ਕਰਿਆ ਕਰਦਾ, ਠੋਸ ਦਾ ਕਰਿਆ ਕਰਦਾ। ਜਿਵੇਂ ਆਪਾਂ ਕਰੇ ਨਾ ਵੀ ਜੇ ਕੀ ਫਸਾਤੀ, ਕਿੱਲੀ ਫਸਾਤੀ, ਉਹ ਨਿਕਲਦੀ ਨੀ, ਜਿੰਨੇ ਤੱਕ ਅਸੀਂ ਉਹਨੂੰ ਲੋਗ ਨੂੰ ਕੱਢਦੇ, ਲੋਗ ਰੂਪੀ ਕਰਿਆ ਕਰਦਾ ਹੈ। ਕੋਰਸ ਇੱਕ ਹੋਰੀਜੈਂਟਲ ਲੇਅਰ, ਇੱਕ ਜਿਹੜੀ ਲੇਅਰ ਲਗਾਤਾਰ ਲੇਅਰ ਇੱਟਾਂ ਦੀ ਬਣਾਈ ਹੋਈ ਬ੍ਰਿਕ ਮੈਸਨਰੀ ਦੇ, ਲਗਾਤਾਰ ਇੱਕ ਲੇਅਰ ਲੱਗਦੀ ਹੈ, ਇੱਕ ਰਦਾ ਲੱਗ, ਉਹਨੂੰ ਕੋਰਸ ਕਿਹਾ ਜਾਂਦਾ, ਕੋਰਸ ਰਦਾ। ਬ੍ਰਿਕਾਂ ਦਾ ਹੋਰੀਜੈਂਟਲ ਇੱਕ ਲੇਅਰ ਨੂੰ ਕੋਰਸ ਕਿਹਾ ਜਾਂਦਾ। ਕਲੋਜਰ, ਨੈਕਸਟ ਕਲੋਜਰ, ਜੇ ਇੱਟ ਨੂੰ, ਇੱਟ ਦੀ ਸੋਰੀ ਪਹਿਲਾਂ ਬੈਟ, ਬੈਟ ਜੇ ਇੱਟ ਨੂੰ ਚੁੜਾਈ ਚੋਂ, ਚੁੜਾਈ ਚੋਂ ਹਿੱਸੇ ਦੋ ਹਿੱਸਿਆਂ ਦੇ ਵਿੱਚ ਕੱਟ ਦਈਏ, ਜੇ ਕਿਸੇ ਇੱਟ ਨੂੰ ਚੁੜਾਈ ਚੋਂ ਦੋ ਹਿੱਸਿਆਂ ਵਿੱਚ ਕੱਟ ਦਈਏ ਤਾਂ ਦੋਨੋਂ ਹਿੱਸੇ ਬੈਟ ਕਹਿਲਾਂਗੇ। ਬੈਟ ਅਕੋਰਡਿੰਗ ਦੋ ਤਿੰਨ ਟਾਈਪ ਦੇ ਹੁੰਦੇ ਨੇ, ਜਿਵੇਂ ਹਾਫ ਬੈਟ, ਪੌਣਾ ਬੈਟ, ਤਿੰਨ ਵੱਡਾ ਚਾਰ ਹਿੱਸਾ ਪੌਣਾ ਬੈਟ, ਇੱਕ ਵੱਡਾ ਚਾਰ ਕੁਆਟਰ ਬੈਟ। ਇਹ ਬੈਟ, ਬੈਟ ਟੁਕੜੇ ਇਹ ਇਸਤੇਮਾਲ ਹੁੰਦੇ ਨੇ ਜ਼ਿਆਦਾਤਰ ਫਲੇਮਿਸ਼ ਬੋਂਡ ਦੇ ਵਿੱਚ ਜ਼ਿਆਦਾ ਇਸਤੇਮਾਲ ਕਰਦੇ ਹਾਂ ਅਸੀਂ। ਕਲੋਜਰ, ਨੈਕਸਟ ਕਲੋਜਰ, ਜੇ ਇੱਟ ਨੂੰ ਲੰਬਾਈ ਚੋਂ ਜਾਂ ਟੇਢਾ ਕੱਟ ਦਿੱਤਾ, ਇਸ ਤਰ੍ਹਾਂ ਕੱਟਿਆ ਜਾਵੇ ਕਿ ਉਹਦੀ ਇੱਕ ਲੰਬਾਈ ਬਣੀ ਰਹੇ ਅਤੇ ਦੂਜੀ ਲੰਬਾਈ ਕੱਟੀ ਜਾਵੇ ਤਾਂ ਉਹਨੂੰ ਕਲੋਜਰ ਕਿਹਾ ਜਾਂਦਾ। ਜਿਵੇਂ ਕੁਈਨ ਕਲੋਜਰ, ਜੇ ਇੱਟ ਨੂੰ ਲੰਬਾਈ ਖਿੱਚੋ ਦੋ ਹਿੱਸਿਆਂ 'ਚ ਬਣਦੀ ਹੈ ਤਾਂ ਦੋ ਕਲੋਜਰ ਬਣਦੇ, ਕੁਈਨ ਕਲੋਜਰ। ਕਿੰਗ ਕਲੋਜਰ, ਜੇ ਇੱਟ ਨੂੰ ਇੱਕ ਲੰਬਾਈ 'ਚੋਂ ਹਾਫ ਲੰਬਾਈ ਅਤੇ ਚੌੜਾਈ 'ਚੋਂ ਹਾਫ ਚੌੜਾਈ ਕੱਟ ਦਿੱਤੀ ਜਾਵੇ ਤਾਂ ਉਹਨੂੰ ਤਿਕੋਣ 'ਚ ਕੱਟਿਆ ਜਾਵੇ ਤਾਂ ਕਿੰਗ ਕਲੋਜਰ ਬਣ ਜਾਂਦਾ। ਕਿੰਗ ਕਲੋਜਰ ਜ਼ਿਆਦਾਤਰ ਜੈਮ, ਟੇਢੇ ਜੈਮ ਬਣਾਉਣ ਦੇ ਕੰਮ ਆਉਂਦਾ, ਅਤੇ ਕੁਈਨ ਕਲੋਜਰ ਦਾ ਕੰਮ ਹੁੰਦਾ ਵਰਟੀਕਲ ਜੁਆਇੰਟ ਨੂੰ ਤੋੜਨਾ, ਜਿਹੜੇ ਲਗਾਤਾਰ ਵਰਟੀਕਲ ਜੁਆਇੰਟ ਬਣਦੇ ਨੇ ਉਹਨਾਂ ਨੂੰ ਤੋੜਿਆ ਜਾਂਦਾ। ਨੈਕਸਟ ਕੁਆਇਨ, ਕੁਆਇਨ, ਕੁਆਇਨ ਉਹ ਬ੍ਰਿਕ ਹੈ ਜਿਹੜੀ ਬਾਹਰਲੇ ਕੋਨੇ ਤੇ ਫਸਟ ਬ੍ਰਿਕ ਲੱਗਦੀ ਹੈ, ਰਦੇ ਦੇ ਕੋਰਸ ਦੇ ਫਸਟ ਬ੍ਰਿਕ ਬਾਹਰਲੇ ਕਿਨਾਰੇ ਤੇ ਲੱਗਦੀ ਹੈ, ਉਹਨੂੰ ਕੁਆਇਨ ਕਿਹਾ ਜਾਂਦਾ। ਕੋਰਨ ਰਾਲੀ ਬਾਲ, ਕੋਰਨ ਖੁੰਜਾ, ਖੁੰਜੇ ਦਾ ਪਹਿਲੀ ਬ੍ਰਿਕ ਜਿਹੜੀ ਹੁੰਦੀ ਹੈ ਉਹ ਕੁਆਇਨ ਹੁੰਦੀ ਹੈ। ਕੁਆਇਨ ਹੈਡਰ ਵੀ, ਕੁਆਇਨ ਸਟੈਕਚਰ ਵੀ ਹੋ ਸਕਦਾ, ਮਤਲਬ ਜਿਹੜੀ ਫਸਟ ਬ੍ਰਿਕ ਕੋਨੇ ਤੇ ਲੱਗਦੀ ਹੈ ਉਹਨੂੰ ਕੁਆਇਨ ਕਿਹਾ ਜਾਂਦਾ। ਇਹ ਹੈਡਰ ਵੀ ਹੋ ਸਕਦਾ, ਇਹ ਸਟੈਕਚਰ ਜਿਵੇਂ ਆਪਾਂ ਦੇਖੋ ਇਹ ਇਹਦੇ ਵਿੱਚ ਦਿਖਾਇਆ ਗਿਆ, ਦੇਖੋ ਇੱਧਰਲੇ ਪਾਸੇ ਕੁਆਇਨ ਹੈਡਰ ਹੈ ਤੇ ਦੂਜੇ ਪਾਸੇ ਕੁਆਇਨ ਸਟੈਚਰ ਹੈ ਉਹਦਾ। ਨੈਕਸਟ ਮੈਸਨਰੀ ਜੁਆਇੰਟ, ਮੋਟਰ ਜੁਆਇੰਟ ਵੀ ਕਹਿ ਦਿੰਦੇ। ਮੋਟਰ ਜੁਆਇੰਟ ਹੋਰੀਜੈਂਟਲ ਤੇ ਵਰਟੀਕਲ ਦੋ ਤਰ੍ਹਾਂ ਜੁਆਇੰਟ ਹੁੰਦੇ ਨੇ। ਜਿਹੜੇ ਹੋਰੀਜੈਂਟਲ ਜੁਆਇੰਟ ਲੱਗਦੇ ਨੇ, ਜਿਹੜੀ ਇੱਟ ਨੂੰ ਇੱਟ ਨਾਲ ਬੈੱਡ ਟੂ ਫੇਸ ਨਾਲ, ਉੱਪਰਲੇ ਫੇਸ ਫਰੋਗ ਵਾਲੇ ਹਿੱਸੇ ਨੂੰ ਨਿਚਲੇ ਤਲ ਨਾਲ, ਬੈੱਡ ਨਾਲ ਜੋੜਿਆ ਜਾਂਦਾ ਅਤੇ ਜਿਹੜਾ ਜੁਆਇੰਟ ਬਣਦਾ ਉਹਨੂੰ ਬੈੱਡ ਜੁਆਇੰਟ ਕਹਿੰਦੇ ਨੇ। ਅਤੇ ਜਿਹੜੇ ਇੱਟ ਦੇ ਦੋ ਹਿੱਸਿਆਂ ਨੂੰ ਆਪਸ 'ਚ ਵਰਟੀਕਲੀ ਢੰਗ ਨਾਲ ਜੋੜਦੇ ਨੇ, ਵਰਟੀਕਲ ਮੋਟਰ ਨਾਲ ਜੋੜਿਆ ਜਾਂਦਾ, ਉਸਨੂੰ
ਪਰਪੈਂਡੀਕੁਲਰ ਜੁਆਇੰਟ ਵੀ ਕਹਿੰਦੇ ਨੇ, ਵਰਟੀਕਲ ਜੁਆਇੰਟ ਵੀ ਕਹਿ ਦਿੰਦੇ ਨੇ। ਨੈਕਸਟ ਮੈਸਨਰੀ, ਬ੍ਰਿਕ ਮੈਸਨਰੀ ਦੇ ਵਿੱਚ ਆਪਾਂ ਇਹ ਕਰ ਚੁੱਕੇ। ਮੈਸਨਰੀ ਰਿਕੁਆਇਰਮੈਂਟ, ਸਾਨੂੰ ਮੈਸਨਰੀ ਵਾਲ ਦੇ ਵਿੱਚ ਕਿਹੜੀ ਕਿਹੜੀ ਰਿਕੁਆਇਰਮੈਂਟ ਹੋਣੀ ਚਾਹੀਦੀ ਹੈ? ਦੀਵਾਰ ਦੇ ਵਿੱਚ ਵੈਸੇ ਬਹੁਤ ਜ਼ਿਆਦਾ ਕੁਛ ਚਾਹੀਦਾ ਹੁੰਦਾ, ਥੋੜ੍ਹਾ ਜਿਹਾ ਇਹਦੇ ਵਿੱਚ ਹੈ। ਐਕੂਰੇਟ ਸਟਰੈਂਥ ਟੂ ਸਪੋਰਟ ਇੱਟ, ਜਿਹੜੀ ਇੱਟ ਹੁੰਦੀ ਹੈ ਉਹ ਸਟਰੈਂਥ, ਜਿਹੜੀ ਦੀਵਾਰ ਅਸੀਂ ਬਣਾਉਂਦੇ ਹਾਂ ਉਹ ਪੂਰੀ ਸਟਰੈਂਥ ਸਹਿਣ ਵਾਲੀ ਹੋਣੀ ਚਾਹੀਦੀ ਹੈ, ਪੂਰਾ ਲੋਡ ਮਜ਼ਬੂਤ ਹੋਣੀ ਚਾਹੀਦੀ ਹੈ ਅਤੇ ਲੋਡ ਸਹਿਣ ਵਾਲੀ ਹੋਣੀ ਚਾਹੀਦੀ ਹੈ। ਲੀਕੇਜ ਨਹੀਂ ਹੋਣੀ ਚਾਹੀਦੀ ਵਾਟਰ ਦੀ, ਸਫੀਸ਼ੈਂਟ ਵਾਟਰ ਟੈਪ, ਲੀਕੇਜ ਨਹੀਂ ਹੋਣੀ ਚਾਹੀਦੀ, ਮਤਲਬ ਪਾਣੀ ਦੀ ਲੀਕੇਜ ਨਹੀਂ ਹੋਣੀ ਚਾਹੀਦੀ ਉਹਦੇ ਵਿੱਚ, ਵੀ ਆਪਾਂ ਦੀਵਾਰ ਬਣਾ ਦਈਏ ਬਰਫ ਮੀਂਹ ਆਵੇ ਜਾਂ ਕੋਈ ਪਾਣੀ ਦੀ ਵਿਛਾੜ ਪਵੇ, ਸਾਰਾ ਪਾਣੀ ਉਹ ਸੁਰੱਖਿਆ ਰਾਹੀਂ ਅੰਦਰ ਆ ਜਾਵੇ, ਇਹ ਨਹੀਂ ਕੁਛ ਹੋਣਾ ਚਾਹੀਦਾ। ਵਿਜੂਅਲ ਪ੍ਰਾਈਵੇਸੀ, ਇਹਦੇ ਵਿੱਚ ਪ੍ਰਾਈਵੇਸੀ ਹੋਣੀ ਚਾਹੀਦੀ, ਬਾਹਰੋਂ ਅੰਦਰ ਜਾਂ ਬਾਹਰੋਂ ਅੰਦਰ ਨਹੀਂ ਕੁਛ ਦਿਖਣਾ ਚਾਹੀਦਾ। ਜੇ ਬਾਹਰਲਾ ਕੋਈ ਆਦਮੀ ਆਪਣੀ ਦੀਵਾਰ ਦੇ ਵਿੱਚ ਜੇ ਕੁਛ ਦੇਖਦਾ ਤਾਂ ਆਪਣੀ ਕਾਹਦੀ ਪ੍ਰਾਈਵੇਸੀ ਰਹਿ ਗਈ? ਬਿਲਕੁਲ ਪ੍ਰਾਈਵੇਸੀ ਹੋਣੀ ਚਾਹੀਦੀ, ਇਸ ਢੰਗ ਨਾਲ ਦੀਵਾਰ ਬਣਾਉਣੀ ਚਾਹੀਦੀ ਹੈ ਕਿ ਉਹਦੀ ਪ੍ਰਾਈਵੇਸੀ ਪੂਰੀ ਰਹੇ, ਵਿਜੂਅਲ ਪ੍ਰਾਈਵੇਸੀ ਹੋਣੀ ਚਾਹੀਦੀ ਹੈ। ਐਂਡ ਸਾਊਂਡ ਪਰੂਫ ਹੋਣੀ ਚਾਹੀਦੀ, ਦੀਵਾਰ ਜਿਹੜੀ ਹੋਣੀ ਚਾਹੀਦੀ ਹੈ ਸਾਊਂਡ ਪਰੂਫ ਹੋਣੀ ਚਾਹੀਦੀ, ਫਾਇਰ ਰਿਸਟੈਂਟ, ਅਗਨੀ ਰੋਧਕ, ਅਗਨੀ ਦੀ ਸਹਿਣ ਸ਼ਮਤਾ ਉਹਦੇ ਵਿੱਚ ਹੋਣੀ ਚਾਹੀਦੀ ਹੈ ਦੀਵਾਰ ਦੇ ਵਿੱਚ। ਦੀਵਾਰ ਫਾਇਰ ਪਰੂਫ ਜਿਹਨੂੰ ਆਪਾਂ ਗੱਲ ਕਹਿ ਦਿੰਦੇ ਹਾਂ ਉਹ ਹੋਣੀ ਚਾਹੀਦੀ ਹੈ। ਹੀਟ, ਏਅਰ ਕੰਡੀਸ਼ਨ ਵਗੈਰਾ ਇਹਨੂੰ ਅਬਜ਼ੋਰਬ ਕਰਨ ਵਾਲੀ ਹੋਣੀ ਚਾਹੀਦੀ, ਸਹਾਰਨ ਵਾਲੀ ਹੋਣੀ ਚਾਹੀਦੀ ਹੈ। ਕੋਈ ਵੀ ਅਸੀਂ ਇਕਿਊਪਮੈਂਟ ਉਸ 'ਤੇ ਯੂਜ ਕਰੀਏ, ਕੋਈ ਵੀ ਉਹ ਕਰੀਏ, ਉਹ ਉਹਨੂੰ ਦੀਵਾਰ ਇੰਨੀ ਮਜ਼ਬੂਤ ਹੋਣੀ ਚਾਹੀਦੀ ਹੈ ਕਿ ਉਹ ਸਹਾਰ ਸਕੇ। ਜਿਵੇਂ ਇਲੈਕਟ੍ਰੀਕਲ ਦਾ ਕੰਮ ਕਰੀਏ, ਐਂ ਨਾ ਹੋਵੇ ਇਲੈਕਟ੍ਰੀਕਲ ਦਾ ਕੰਮ ਕਰੀਏ ਖੱਡਾ ਮਾਰੀਏ ਵਿੱਚ ਦੀ ਗਲੀ ਨਿਕਲ ਜਾਏ ਟੁੱਟ ਜਾਏ, ਜਾਂ ਪਲੰਬਿੰਗ ਦਾ ਅਸੀਂ ਕੰਮ ਕਰੀਏ, ਉਹ ਇੰਨੀ ਮਜ਼ਬੂਤ ਹੋਣੀ ਚਾਹੀਦੀ ਹੈ ਦੀਵਾਰ ਦੀ, ਜਾਂ ਤਾਂ ਥਿਕਨੈਸ ਬੇਸ 'ਤੇ ਜਾਂ ਲੋਡਿੰਗ ਬੇਸ 'ਤੇ, ਇੰਨੀ ਮਜ਼ਬੂਤ ਹੋਣੀ ਚਾਹੀਦੀ ਹੈ ਕਿ ਉਹਦੇ ਉੱਤੇ ਜਿਹੜਾ ਵੀ ਅਸੀਂ ਕੰਮ ਕਰੀਏ, ਇਕਿਊਪਮੈਂਟ ਫਿੱਟ ਕਰੀਏ, ਉਹ ਉਹਦਾ ਉਹਨੂੰ ਸਹਿ ਸਕੇ। ਅਤੇ ਜਿਹੜਾ ਵੀ ਅਸੀਂ ਇਹਦੇ ਉੱਤੇ ਮਟੀਰੀਅਲ ਲਾਈਏ ਦੀਵਾਰ ਤੋਂ ਬਾਅਦ, ਦੀਵਾਰ ਦੇ ਉੱਤੇ ਚਾਹੇ ਅਸੀਂ ਉਹਦੀ ਪਲਸਤਰ ਕਰੀਏ, ਚਾਹੇ ਵਾਲਪੇਪਰ ਲਗਾਈਏ, ਜਾਂ ਸਟੋਨ ਲਗਾਈਏ, ਟਾਈਲਾਂ ਲਗਾਈਏ, ਕੁਛ ਵੀ ਲਗਾਈਏ, ਜਾਂ ਪਾਈਲਿੰਗ ਵਗੈਰਾ ਲਗਾਈਏ, ਉਹ ਇਸ ਢੰਗ ਨਾਲ ਉਹਦੇ ਨਾਲ ਲੱਗਣੀਆਂ ਚਾਹੀਦੀਆਂ ਨੇ ਕਿ ਉਹਨਾਂ ਦੀ ਜਿਹੜੀ ਪੋਸਟ ਹੈ ਉਹ ਅਸੀਂ ਅਸੂਲ, ਐਨਾ ਹੋਵੇ ਉਹਦੇ ਨਾਲ ਲੱਗੇ ਹੀ ਨਾ, ਟੇਢੀ ਮੇਢੀ ਹੋਵੇ ਲੱਗੇ ਹੀ ਨਾ ਦੀਵਾਰ ਦੇ। ਡੋਰ ਅਤੇ ਵਿੰਡੋ, ਡੋਰ ਅਤੇ ਵਿੰਡੋ ਦੀ ਓਪਨਿੰਗ ਵਾਸਤੇ ਜਗ੍ਹਾ ਹੋਣੀ ਚਾਹੀਦੀ ਹੈ ਦੀਵਾਰ ਦੇ ਵਿੱਚ, ਉਹਨੂੰ ਸਪੇਸ ਹੋਣਾ ਚਾਹੀਦਾ, ਉਹਨਾਂ ਜ਼ਰੂਰਤ ਅਨੁਸਾਰ ਉਹਨੂੰ ਦੀਵਾਰ 'ਤੇ ਖਿੜਕੀਆਂ ਰੱਖੀਆਂ ਹੋਣੀਆਂ ਚਾਹੀਦੀਆਂ ਨੇ। ਪੂਰੇ ਭਵਨ ਦੀ ਚਿਨਾਈ 'ਚ ਇੱਕ ਖਿਆਲ ਰੱਖਣ, ਚਿਨਾਈ ਕਰਦੇ ਸਮੇਂ ਪੂਰੇ ਭਵਨ ਦੀ ਜਿਹੜੀ ਅਸੀਂ ਚਿਨਾਈ ਕਰਦੇ ਹਾਂ ਕਰੀਏ, ਉਹ ਇੱਕੋ ਟਾਈਮ ਸਾਰੇ ਦੀਵਾਰਾਂ 1 ਮੀਟਰ ਤੋਂ ਵੱਧ ਉੱਚੀਆਂ ਨਹੀਂ ਕਰਨੀਆਂ ਚਾਹੀਦੀਆਂ। ਐਂ ਨਾ ਹੋਵੇ ਇੱਕ ਦੀਵਾਰ ਤੁਸੀਂ 1.5-2 ਮੀਟਰ ਕਰਤੀ ਸ਼ੁਰੂ, ਦੂਜੀ ਦੀਵਾਰ ਸ਼ੁਰੂ ਵੀ ਨਹੀਂ ਕੀਤੀ।
ਮੈਕਸੀਮਮ ਇੱਕ ਦੀਵਾਰੀ ਕਮੀਟਰ ਸ਼ੁਰੂ ਕਰੋ। ਇਸ ਢੰਗ ਨਾਲ ਤੁਸੀਂ ਚਾਰੇ ਦੀਵਾਰਾਂ ਚੱਕੋ। ਦੀਵਾਰਾਂ ਨੂੰ ਆਪਸ ਚ ਜੋੜਨ ਵਾਸਤੇ ਕੋਨਿਆਂ ਨੂੰ ਖਸਕੇ ਜ਼ਰੂਰ ਛੱਡ ਦੇਣੇ ਚਾਹੀਦੇ ਨੇ। ਇਹ ਸਾਡਾ ਬ੍ਰਿਕ ਮੈਸਨਰੀ ਦਾ ਬੌਂਡ, ਬੌਂਡ ਇਨ ਬ੍ਰਿਕ। ਬੌਂਡ ਕਿਉਂ ਜ਼ਰੂਰੀ ਹੈ, ਬੌਂਡ ਕੀ ਚੀਜ਼ ਹੈ, ਬੌਂਡ ਪ੍ਰੋਪਰ ਸਾਈਜ਼ ਦੀਆਂ ਸਾਡੇ ਕੋਲ ਬ੍ਰਿਕਸ ਹੁੰਦੀਆਂ ਨੇ, ਸ਼ੇਪ ਵੀ ਇੱਕੋ ਨਾਲ ਦੀ ਹੁੰਦੀ ਹੈ। ਇਹਨੂੰ ਅਸੀਂ ਚਿਨਾਈ ਦੇ ਵਿੱਚ ਅਲੱਗ ਅਲੱਗ ਪੈਟਰਨ, ਅਲੱਗ ਅਲੱਗ ਤਰੀਕੇ ਯੂਜ ਕਰਦੇ ਹਾਂ ਭਵਨ ਨੂੰ ਬਣਾਉਣ ਵਾਸਤੇ, ਦੀਵਾਰ ਨੂੰ ਬਣਾਉਣ ਵਾਸਤੇ। ਜਿਹੜੀ ਅਲੱਗ ਅਲੱਗ ਅਸੀਂ ਪੈਟਰਨ ਯੂਜ ਕਰਦੇ ਹਾਂ ਉਹੀ ਬੌਂਡ ਕਹਿਲਾਉਂਦੇ ਨੇ। ਬੌਂਡ ਦੀ ਮੇਨ ਵਿਸ਼ੇਸ਼ਤਾ, ਜਦੋਂ ਅਸੀਂ ਇੱਕੋ ਟਾਈਪ ਦੀ ਇੱਕੋ ਸਾਈਜ਼ ਦੀ ਬ੍ਰਿਕ ਵਰਤਦੇ ਹਾਂ ਤਾਂ ਉਹਦੇ ਵਿੱਚ ਜੇ ਅਸੀਂ ਇੱਕੋ ਢੰਗ ਨਾਲ ਬ੍ਰਿਕਸ ਲਗਾਈ ਚੱਲੀਏ ਤਾਂ ਉਹਦੇ ਵਿੱਚ ਵਰਟੀਕਲ ਜੁਆਇੰਟ ਬਣ ਜਾਣਗੇ। ਉਹ ਵਰਟੀਕਲ ਜੁਆਇੰਟ ਨੂੰ ਤੋੜਨ ਦੀ ਕਲਾ ਨੂੰ ਹੀ, ਲਗਾਤਾਰ ਬਣਨ ਵਾਲੇ ਵਰਟੀਕਲ ਜੁਆਇੰਟ ਨੂੰ ਤੋੜਨ ਦੀ ਕਲਾ ਨੂੰ ਹੀ ਬੌਂਡ ਹੈ। ਜੇ ਉਹ ਬੌਂਡ ਨਾ ਤੋੜੀਏ ਤਾਂ ਜਿਹੜਾ ਪੁਆਇੰਟ ਲੋਡ ਹੁੰਦਾ ਉਹ ਇੱਕ ਪੁਆਇੰਟ ਤੇ ਹੀ ਹੋਊਗਾ। ਦੀਵਾਰ ਦੀ ਜਿਹੜੀ ਵਰਟੀਕਲ ਜੁਆਇੰਟ ਦਾ ਮੇਨ ਮਕਸਦ ਕੀ ਹੁੰਦਾ ਕਿ ਦੀਵਾਰ ਤੇ ਜਿਹੜਾ ਲੋਡ ਪਵੇ ਉਹ ਬਹੁਤ ਬੜੇ ਖੇਤਰਫਲ ਤੇ ਡਿਵਾਈਡ ਹੋ ਜਾਏ। ਜੇ ਜੁਆਇੰਟ ਨਹੀਂ ਟੁੱਟਣਗੇ ਤਾਂ ਉਹ ਉਸੇ ਇੱਕ ਪੁਆਇੰਟ ਲੋਡ ਹੀ ਬਣ ਕੇ ਨੀਚੇ ਆ ਜਾਏਗਾ, ਜਿਹਦੇ ਨਾਲ ਦੀਵਾਰ ਦੀ ਮਜ਼ਬੂਤੀ ਖਤਮ ਹੋ ਜਾਏਗੀ। ਲਗਾਤਾਰ ਵਰਟੀਕਲ ਜੁਆਇੰਟ ਨੂੰ ਤੋੜਨ ਵਾਸਤੇ, ਨੈਕਸਟ, ਲਗਾਤਾਰ ਵਰਟੀਕਲ ਜੁਆਇੰਟ ਨੂੰ ਤੋੜਨ ਵਾਸਤੇ ਅਸੀਂ ਬੌਂਡ ਦਾ ਇਸਤੇਮਾਲ ਕਰਦੇ ਹਾਂ, ਜਿਹੜੇ ਵੀ ਉਹਨਾਂ ਦੇ ਵਿੱਚ ਕੁਈਨ ਕਲੋਜਰ ਦਾ ਪ੍ਰਯੋਗ ਕੀਤਾ ਜਾਂਦਾ। ਬੌਂਡਾਂ ਦੇ ਵਿੱਚ ਕੁਈਨ ਕਲੋਜਰ ਦਾ ਜ਼ਿਆਦਾਤਰ ਪ੍ਰਯੋਗ ਕਰਦੇ ਹਾਂ। ਕਈ ਜਗ੍ਹਾ ਤੇ ਅਸੀਂ ਬੈਟ ਦਾ ਵੀ ਪ੍ਰਯੋਗ ਕਰਦੇ, ਲੇਕਿਨ ਜ਼ਿਆਦਾਤਰ ਕੁਈਨ ਕਲੋਜਰ ਦਾ ਪ੍ਰਯੋਗ ਕੀਤਾ ਜਾਂਦਾ। ਨੈਕਸਟ, ਇਸ ਤੋਂ ਵੀ ਨੈਕਸਟ ਚਲੋ ਸਰ ਦੇਖੋ, ਇਹ ਦਿਖਾਇਆ ਗਿਆ ਬੌਂਡ ਬਣਾਇਆ ਹੋਇਆ, ਟਾਈਪਸ ਆਫ ਬੌਂਡ। ਬੌਂਡ ਵੈਸੇ ਤਾਂ ਕਈ ਟਾਈਪ ਦੇ ਨੇ, ਲੇਕਿਨ ਅੱਜ ਆਪਾਂ ਜਿਹੜੀ ਚਰਚਾ ਕਰਾਂਗੇ ਸਿਰਫ ਚਾਰ ਬੌਂਡਾਂ ਤੇ ਕਰਾਂਗੇ। ਸਟੈਚਰ ਬੌਂਡ, ਹੈਡਰ ਬੌਂਡ, ਇੰਗਲਿਸ਼ ਬੌਂਡ ਤੇ ਫਲੇਮਿਸ਼ ਬੌਂਡ। ਸਟੈਚਰ ਬੌਂਡ ਕੀ ਚੀਜ਼ ਹੈ? ਸਟੈਚਰ ਬੌਂਡ, ਨੈਕਸਟ, ਸਟੈਚਰ ਬੌਂਡ ਇੱਕ ਰਦੇ ਦੇ ਵਿੱਚ ਹੀ, ਇੱਕ ਕੋਰਸ ਦੇ ਵਿੱਚ ਹੀ ਇੱਟਾਂ ਨੂੰ ਇਸ ਢੰਗ ਨਾਲ ਲਗਾਈਏ ਕਿ ਫੇਸ ਵੱਲ ਸਾਰੇ ਸਟੈਚਰ ਹੀ ਨਜ਼ਰ ਆਉਣ, ਫੇਸ ਵੱਲ ਸਾਰੇ ਸਟੈਚਰ ਹੀ ਨਜ਼ਰ ਆਉਣ, ਉਹਨੂੰ ਸਟੈਚਰ ਬੌਂਡ ਕਿਹਾ ਜਾਂਦਾ। ਇਹ ਜ਼ਿਆਦਾਤਰ ਹਾਫ ਬ੍ਰਿਕ ਵਾਲ ਦੇ ਵਿੱਚ ਯੂਜ ਕਰਦੇ ਹਾਂ। ਇਹ ਬਹੁਤ ਕੋਈ ਸਟਰੋਂਗ ਵਾਲ ਨਹੀਂ ਹੁੰਦੀ, ਇਹ ਪਾਰਟੀਸ਼ਨ ਵਾਲ ਵਗੈਰਾ ਤੇ ਇਸਤੇਮਾਲ ਕਰਦੇ ਹਾਂ ਅਸੀਂ ਇਹਦਾ। ਇਹ ਬਹੁਤ ਮੋਟੀਆਂ ਦੀਵਾਰਾਂ ਦੇ ਵਿੱਚ ਇਹਦਾ ਯੂਜ ਨਹੀਂ ਅਸੀਂ ਕਰ ਸਕਦੇ, ਮੋਟੀ ਦੀਵਾਰ ਤੇ ਨਹੀਂ ਅਸੀਂ ਇਹਦਾ ਯੂਜ ਕਰ ਸਕਦੇ। ਮੋਟੀ ਦੀਵਾਰ ਤੇ ਨਹੀਂ ਅਸੀਂ ਇਹਦਾ ਯੂਜ ਕਰ ਸਕਦੇ। ਇਹਦਾ ਦੇਖੋ ਦਿਖਾਇਆ ਗਿਆ
ਸਟੈਚਰ ਬੋਨ ਦਾ, ਸਟੈਚਰ ਬੋਨ ਦੇ ਵਰਟੀਕਲ ਜੁਆਇੰਟ ਨੂੰ ਤੋੜਨ ਵਾਸਤੇ ਕੋਰਨਰ ਤੇ ਬੈਟ ਦਾ ਪ੍ਰਯੋਗ ਕੀਤਾ ਜਾਂਦਾ। ਆ ਦਿਖਾਇਆ ਗਿਆ, ਦੇਖੋ ਇਹਦੇ ਵਿੱਚ ਬੈਟ ਲੱਗਿਆ ਹੋਇਆ ਵੀ ਦਿਖਾਇਆ ਗਿਆ। ਨੈਕਸਟ ਹੈਡਰ ਬੋਨਡ, ਹੈਡਰ ਬੋਨ ਜਿਵੇਂ ਸਟੈਚਰ ਬੋਨ ਦੇ ਵਿੱਚ ਫੇਸ ਵੱਲ ਸਟੈਚਰ ਦਾ ਇਸਤੇਮਾਲ ਹੁੰਦਾ ਸੀ, ਉਸੇ ਤਰ੍ਹਾਂ ਹੈਡਰ ਬੋਨ ਦੇ ਵਿੱਚ ਫੇਸ ਵੱਲ ਜਿਹਦੇ ਸਾਰੇ ਹੈਡਰ ਲੱਗੇ ਰਹਿਣ ਜਿਹੜੀ ਦੀਵਾਰ ਦੇ ਵਿੱਚ, ਉਹਨੂੰ ਹੈਡਰ ਬੋਨ ਕਿਹਾ ਜਾਂਦਾ। ਇਹ ਬਨ ਬ੍ਰਿਕ ਦੇ ਲੇਅਰ ਟੂ ਵਾਲ ਦੇ ਵਿੱਚ ਯੂਜ ਕਰ ਸਕਦੇ ਹਾਂ, ਇੱਕ ਦੋ ਤਿੰਨ ਇਕੁਅਲ ਵਾਲ ਦੇ ਵਿੱਚ ਯੂਜ ਕਰ ਸਕਦੇ ਹਾਂ। ਇਹ ਡੇਢ ਢਾਈ ਸਾਢੇ ਤਿੰਨ ਵਾਲ ਦੇ ਵਿੱਚ ਇਹ ਇਸਤੇਮਾਲ ਨਹੀਂ ਕਰ ਸਕਦੇ। ਇਹ ਦੀਵਾਰ ਹੈ ਜੇ, ਇਹ ਬੋਂਡ ਹੈ ਜਿਹੜਾ, ਇਹ ਬਹੁਤ ਲੌਂਗ ਦੀਵਾਰ ਤੇ ਕਾਮਯਾਬ ਨਹੀਂ, ਇਹਦੀ ਸਟਰੈਂਥ ਨਹੀਂ ਉਨੀ ਰਹਿੰਦੀ, ਪ੍ਰੈਸ਼ਰ ਨਹੀਂ ਸਹਿ ਸਕਦਾ। ਇਹ ਜ਼ਿਆਦਾਤਰ ਜਿਹੜਾ ਇਹਦਾ ਇਸਤੇਮਾਲ ਕਰਦੇ ਹਾਂ ਅਸੀਂ, ਉਹ ਫਾਊਂਡੇਸ਼ਨ ਦੀ ਫੁਟਿੰਗ ਬਣਾਉਣ ਦੇ ਵਿੱਚ ਇਸਤੇਮਾਲ ਕਰਦੇ ਹਾਂ। ਅਗਲਾ ਬੋਂਡ ਆ ਗਿਆ ਇੰਗਲਿਸ਼ ਬੋਂਡ, ਵੈਰੀ ਇੰਪੋਰਟੈਂਟ ਬੋਂਡ ਇੰਗਲਿਸ਼ ਬੋਂਡ। ਨੈਕਸਟ ਇੰਗਲਿਸ਼ ਬੋਂਡ ਜਿਹੜਾ ਹੈਗਾ, ਇਹ ਬਹੁਤ ਜ਼ਿਆਦਾ ਕੋਮਨ ਬੋਂਡ ਹੈ, ਜ਼ਿਆਦਾਤਰ ਯੂਜ ਹੋਣ ਵਾਲਾ ਬੋਂਡ ਹੈ ਇੰਗਲਿਸ਼ ਬੋਂਡ। ਇਸ ਬੋਂਡ ਦੇ ਵਿੱਚ ਇੱਕੇ ਕਰਮ ਦੇ ਇੱਕ ਹਿਰਦੇ ਦੇ ਵਿੱਚ ਹੈਡਰ ਤੇ ਦੂਜੇ ਹਿਰਦੇ ਦੇ ਵਿੱਚ ਸਟੈਚਰ ਦਾ ਇਸਤੇਮਾਲ ਕਰਦੇ ਹਾਂ ਅਸੀਂ। ਜਿਹੜੇ ਹਿਰਦੇ ਦੇ ਵਿੱਚ ਹੈਡਰ ਲੱਗਦੇ ਨੇ ਉਹਨੂੰ ਹੈਡਰ ਕੋਰਸ, ਤੇ ਜਿਹੜੇ 'ਚ ਸਟੈਚਰ ਲੱਗਦੇ ਨੇ ਉਹਨੂੰ ਸਟੈਚਰ ਕੋਰਸ ਕਿਹਾ ਜਾਂਦਾ ਹੈ। ਇਸ ਬੋਂਡ ਦੇ ਵਿੱਚ ਹੈਡਰ ਕੋਰਸ ਨੂੰ ਵਰਟੀਕਲ, ਜਿਹੜੇ ਹੈਡਰ ਕੋਰਸ ਦੇ ਵਿੱਚ ਜਿਹੜੇ ਵਰਟੀਕਲ ਜੁਆਇੰਟ ਨੂੰ ਤੋੜਨ ਵਾਸਤੇ ਕੋਰਨਰ ਦੇ ਯਾਨੀ ਕਿ ਕੁਆਇਨ ਹੈਡਰ ਤੋਂ ਬਾਅਦ ਕੁਇਨ ਕਲੋਜਰ ਦਾ ਪ੍ਰਯੋਗ ਕੀਤਾ ਜਾਂਦਾ ਲਗਾਤਾਰ ਵਰਟੀਕਲ ਜੁਆਇੰਟ ਨੂੰ ਤੋੜਨ ਵਾਸਤੇ। ਸਟੈਚਰ ਕੋਰਸ ਲਗਾਤਾਰ ਲੱਗਦਾ ਹੈਡਰ ਕੋਰਸ ਦੇ ਵਿੱਚ ਅਲਟਰਨੇਟ ਹੈਡਰ ਤੋਂ ਬਾਅਦ ਯਾਨੀ ਕਿ ਇੱਕ ਹੈਡਰ ਤੋਂ ਬਾਅਦ ਜਿਹੜਾ ਦੂਸਰਾ ਹੈਡਰ ਹੈ ਉਹ ਸਟੈਚਰ ਦੇ ਬਿਲਕੁਲ ਸੈਂਟਰ 'ਚ ਆਉਂਦਾ, ਸਟੈਚਰ ਦੇ ਜੁਆਇੰਟ ਦੇ ਬਿਲਕੁਲ ਸੈਂਟਰ 'ਚ ਆਉਂਦਾ। ਜਿਹੜਾ ਦੋ ਸਟੈਚਰਾਂ ਦਾ ਜੁਆਇੰਟ ਹੈ ਉਹਦੇ ਬਿਲਕੁਲ ਸੈਂਟਰ 'ਚ ਆਉਂਦਾ, ਤੇ ਦੂਜਾ ਹੈਡਰ ਸਟੈਚਰ ਦੇ ਬਿਲਕੁਲ ਸੈਂਟਰ 'ਚ ਆ ਜਾਂਦਾ। ਵਰਟੀਕਲ ਜੁਆਇੰਟ ਨੂੰ ਤੋੜਨ ਵਾਸਤੇ ਅਸੀਂ ਦੇਖੋ ਕੁਇਨ ਕਲੋਜਰ ਦਾ ਪ੍ਰਯੋਗ ਕਰਦੇ ਹਾਂ। ਇਹਦੇ ਵਿੱਚ ਇੱਕ ਦੋ ਤਿੰਨ ਬ੍ਰਿਕ ਦੀ ਬਾਲ ਦੇ ਵਿੱਚ ਅਸੀਂ ਇੱਕ ਦੋ ਤਿੰਨ ਇੱਟ ਦੀ ਬ੍ਰਿਕ ਦੀ ਬਾਲ ਦੇ ਵਿੱਚ ਸਾਹਮਣੇ ਜੇ ਹੈਡਰ ਦਿਖਾਈ ਦਿੰਦਾ ਤਾਂ ਬੈਕ ਤੇ ਵੀ ਹੈਡਰ ਹੀ ਦਿਖਾਈ ਦਊਗਾ। ਇੱਕ ਇੱਟ ਦੀ ਹੋਵੇ ਦੀਵਾਰ ਥਿਕਨੈਸ ਬਾਲ, ਦੋ ਇੱਟ ਦੀ ਹੋਵੇ ਜਾਂ ਤਿੰਨ ਇੱਟ ਦੀ ਬਾਲ ਹੋਵੇ ਤਾਂ ਉਹਦੇ ਜਿਹੜਾ ਵੀ ਸਾਹਮਣੇ ਲੱਗਿਆ ਹੋਇਆ ਇੱਟ ਦਾ ਪੋਰਸ਼ਨ ਜਿਵੇਂ ਹੈਡਰ ਹੈ ਤਾਂ ਹੈਡਰ ਹੀ ਦਿਖਾਈ ਦਊਗਾ, ਬੈਕ 'ਚ ਵੀ ਹੈਡਰ ਹੀ ਦਿਖਾਈ। ਲੇਕਿਨ ਅੱਧੀ ਡੇਢ ਢਾਈ ਇੱਕ ਦੀ ਬ੍ਰਿਕ ਦੀ ਵਾਲ ਦੇ ਵਿੱਚ ਜੇ ਅੱਗੇ ਹੈਡਰ ਲੱਗਿਆ ਹੋਇਆ
ਸੋਰੀ ਅੱਧੀ ਨਹੀਂ, ਡੇਢ ਢਾਈ ਤੇ 3.5 ਦਿਨ ਬ੍ਰਿਕ ਵਾਲ ਦੇ ਵਿੱਚ ਜੇ ਸਾਹਮਣੇ ਹੈਡਰ ਲੱਗਿਆ ਹੋਇਆ ਤਾਂ ਬੈਕ ਤੇ ਸਟੈਚਰ ਦਿਖਾਈ ਦੇ। ਹੈਡਰ ਕੋਰਸ ਦੇ ਜਿਹੜੇ ਜੁਆਇੰਟ ਹੁੰਦੇ ਨੇ ਉਹ ਪਤਲੇ ਹੁੰਦੇ ਨੇ ਜ਼ਿਆਦਾਤਰ, ਇਹ ਪਤਲੇ ਰੱਖੇ ਜਾਂਦੇ ਨੇ ਕਿਉਂਕਿ ਇਹਨਾਂ ਦੀ ਜਿਹੜੀ ਕੁਆਂਟਿਟੀ ਹੁੰਦੀ ਆ ਬਹੁਤ ਜ਼ਿਆਦਾ ਹੁੰਦੀ ਸਟੈਚਰ ਕੋਰਸ ਦੇ ਮੁਕਾਬਲੇ। ਸਟੈਚਰ ਦੇ ਜੁਆਇੰਟ ਥੋੜ੍ਹੇ ਜਿਹੇ ਮੋਟੇ ਹੁੰਦੇ ਨੇ, ਹੈਡਰ ਕੋਰਸ ਦੇ ਜੁਆਇੰਟ ਜਿਹੜੇ ਹੁੰਦੇ ਨੇ ਜ਼ਿਆਦਾਤਰ ਪਤਲੇ ਰੱਖੇ ਜਾਂਦੇ ਨੇ। ਇਹ ਸਾਡਾ ਸੀ ਇੰਗਲਿਸ਼ ਬੋਨ, ਫਲੇਮਿਸ਼ ਬੋਨ। ਫਲੇਮਿਸ਼ ਬੋਨ ਇੱਕ ਬੋਂਡ ਐਸਾ ਜਿਹਦੇ ਇੱਕ ਹਿਰਦੇ ਦੇ ਵਿੱਚ ਹੀ ਹੈਡਰ ਤੇ ਸਟੈਚਰ ਲਗਾਏ ਜਾਂਦੇ ਨੇ, ਜਿਵੇਂ ਇੱਕ ਹੈਡਰ ਦੂਜਾ ਸਟੈਚਰ, ਇੱਕ ਹੈਡਰ ਦੂਜਾ ਸਟੈਚਰ, ਇੱਕ ਹਿਰਦੇ ਦੇ ਵਿੱਚ ਇੱਕੋ ਪੈਟਰਨ ਦੇ ਵਿੱਚ ਹੈਡਰ ਤੇ ਸਟੈਚਰ ਲਗਾਏ ਜਾਂਦੇ ਨੇ। ਇਹ ਡੈਕੋਰੇਟਿਵ ਪੈਟਰਨ ਹੈ, ਬੋਂਡ ਹੈ, ਯਾਨੀ ਕਿ ਡੈਕੋਰੇਟਿਵ ਇੱਕ ਬੋਂਡ ਹੈ। ਸੁੰਦਰਤਾ ਵਾਸਤੇ ਇਹਦਾ ਯੂਜ ਕੀਤਾ ਜਾਂਦਾ ਜ਼ਿਆਦਾਤਰ, ਜ਼ਿਆਦਾਤਰ ਫਰੰਟ ਬਾਲ ਤੇ ਇਹਦਾ ਇਸਤੇਮਾਲ ਜ਼ਿਆਦਾ ਕੀਤਾ ਜਾਂਦਾ। ਵਰਟੀਕਲ ਜੁਆਇੰਟ ਨੂੰ ਤੋੜਨ ਵਾਸਤੇ ਕੁਆਇਨ ਹੈਡਰ ਤੋਂ ਬਾਅਦ ਕੁਇਨ ਕਲੋਜਰ ਦਾ ਪ੍ਰਯੋਗ ਕੀਤਾ ਜਾਂਦਾ। ਇਸ ਬੋਂਡ ਦੇ ਵਿੱਚ ਜਿਹੜੀ ਦੀਵਾਰ 1.5 ਬ੍ਰਿਕ, 2.5 ਬ੍ਰਿਕ ਜਾਂ 3.5 ਬ੍ਰਿਕ ਦੀ ਵਾਲ ਹੁੰਦੀ ਹੈ ਉਹਦੇ ਵਿੱਚ ਅਸੀਂ ਬੈਟ ਦਾ ਵੀ ਇਸਤੇਮਾਲ ਕਰ ਸਕਦੇ, ਬੈਟ ਦਾ ਵੀ ਇਸਤੇਮਾਲ ਅਸੀਂ ਕਰ ਸਕਦੇ ਹਾਂ। ਇਹ ਦੋ ਟਾਈਪ ਦਾ ਹੁੰਦਾ, ਸਿੰਗਲ ਫਲੇਮਿਸ਼ ਬੋਂਡ ਤੇ ਡਬਲ ਫਲੇਮਿਸ਼ ਬੋਂਡ। ਸਿੰਗਲ ਫਲੇਮਿਸ਼ ਬੋਂਡ ਦੀ ਖਾਸੀਅਤ ਇਹਦੇ ਅਗਲੇ ਪਾਸੇ ਫਲੇਮਿਸ਼ ਬੋਂਡ ਹੁੰਦਾ, ਪਿਛਲੇ ਪਾਸੇ ਇੰਗਲਿਸ਼ ਬੋਂਡ ਹੁੰਦਾ। ਇੱਕ ਬੋਂਡ ਦੇ ਵਿੱਚ ਹੀ ਅਸੀਂ ਦੋ ਬੋਂਡਾਂ ਦੀ ਵਿਸ਼ੇਸ਼ਤਾ ਲੈ ਸਕਦੇ ਹਾਂ। ਇਹ ਬੋਂਡ 1.5 ਇੰਚ ਤੋਂ ਘੱਟ ਮੋਟੀ ਦੀਵਾਰ ਦੇ ਵਿੱਚ ਨਹੀਂ ਅਪਣਾਇਆ ਜਾ ਹੁੰਦਾ। ਦੂਸਰਾ ਡਬਲ ਫਲੇਮਿਸ਼ ਬੋਂਡ, ਡਬਲ ਫਲੇਮਿਸ਼ ਬੋਂਡ ਨੈਕਸਟ ਕਰੋ ਸਰ, ਡਬਲ ਫਲੇਮਿਸ਼ ਬੋਂਡ। ਇਸ ਬੋਂਡ ਦੇ ਵਿੱਚ ਡਬਲ ਫਲੇਮਿਸ਼ ਬੋਂਡ ਦੇ ਇਸ ਬੋਂਡ ਦੇ ਵਿੱਚ ਡਬਲ ਅੱਗੇ ਵੀ ਫਲੇਮਿਸ਼ ਬੋਂਡ ਹੁੰਦਾ ਤੇ ਪਿੱਛੇ ਵੀ ਫਲੇਮਿਸ਼ ਬੋਂਡ। 1.5 ਇੰਚ ਜਾਂ ਇਸ ਤੋਂ ਜ਼ਿਆਦਾ, ਯਾਨੀ ਕਿ ਜਿਸ ਹਾਫ ਬ੍ਰਿਕ ਲੱਗੀ ਹੋਵੇ ਉਸ ਬ੍ਰਿਕ ਦੇ ਵਿੱਚ, ਉਸ ਦੀਵਾਰ ਦੇ ਵਿੱਚ ਰੋੜਿਆਂ ਦਾ ਵੀ ਇਸਤੇਮਾਲ ਕਰ ਸਕਦੇ ਹਾਂ ਅਸੀਂ ਰਦਿਆਂ ਦੇ ਵਿੱਚ। ਕੁਆਇਨ ਹੈਡਰ ਤੋਂ ਬਾਅਦ ਵਰਟੀਕਲ ਜੁਆਇੰਟ, ਲਗਾਤਾਰ ਵਰਟੀਕਲ ਜੁਆਇੰਟ ਨੂੰ ਤੋੜਨ ਵਾਸਤੇ ਇਸ ਤੇ ਕੀ ਲਗਾਇਆ ਜਾਂਦਾ, ਕੁਇਨ ਕਲੋਜਰ ਲਗਾਇਆ। ਇੰਨੇ ਬੋਂਡ ਕੀਤੇ ਨੇ ਅਸੀਂ, ਬਾਕੀ ਜਿਹੜੇ ਬੋਂਡ ਨੇ ਉਹ ਅਸੀਂ ਨੈਕਸਟ ਲੈਕਚਰ 'ਚ ਕਰਾਂਗੇ। ਤੁਸੀਂ ਇਸ ਬਾਰੇ ਕੋਈ ਵੀ ਕੁਐਸਚਨ ਹੋਵੇ, ਕੋਈ ਵੀ ਕਿਸੇ ਨੇ ਪੁੱਛਣੇ ਰੈਫਰੈਂਸ ਨੇ ਜਿਨ੍ਹਾਂ ਤੋਂ ਮੈਂ ਲੈਕਚਰ ਤਿਆਰ ਕੀਤਾ, ਕੋਈ ਵੀ ਕਿਸੇ ਦਾ ਕੁਐਸਚਨ ਹੋਵੇ ਉਹ ਪੁੱਛ ਸਕਦੇ ਹੈ। ਸਰ ਅਨਮਿਊਟ ਕਰੋ ਸਾਰਿਆਂ ਨੂੰ। ਇਹ PPT ਸਾਡੇ ਮਨਦੀਪ ਸਰ ਟੋਟਲ ਲੈਕਚਰਾਰ ਉਹਨਾਂ ਨੇ ਚਲਾਈ ਹੈ, ਮੇਥੋਂ ਮੇਰੇ ਮੋਬਾਈਲ ਤੇ ਮੇਥੋਂ ਸੈਟਿੰਗ ਨਹੀਂ ਹੋ ਸਕੀ ਸੀ ਜਿਹਦੇ।
ਸਰ ਮੈਂ ਕਰਤਾ ਅਨਾਊਂਸ ਕਰਤਾ। ਕਿਸੇ ਦਾ ਕੋਈ ਕੁਐਸਚਨ ਹੈ ਸਰ, ਪੁੱਛ ਸਕਦਾ ਹੈ? ਹਾਂਜੀ ਹੈਲੋ ਹੈਲੋ ਸਰ, ਕਿਸੇ ਦਾ ਕੋਈ ਕੁਐਸਚਨ ਪੁੱਛ ਸਕਦਾ ਜੀ? ਠੀਕ ਹੈ ਸਰ, ਨਹੀਂ ਕਿਸੇ ਦਾ ਕੁਐਸਚਨ। ਥੈਂਕਸ ਸਰ, ਤੁਸੀਂ ਮੇਰਾ ਲੈਕਚਰ ਸੁਣਿਆ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਓਕੇ।